Yes, you are listening to the only 24/7 on-air Indian radio on 1674 AM. Radio Haanji. Apne vatna di khushbu pardeshan ch kariye saanji. Sunde raho Radio Haanji. Haanji. रेडियो हाँ जी सुन रहे सारे स्रोतों मैं रणजोत सिंह वालों एक बार फिर तो प्यार भरी सत श्री अकाल दोस्तों अज तुहाडे सामने आपां लैके आए हां सियासत दा एक नवां मोड़ सियासत दे विच पिछले दिन ही एक नवी फेरबदल वेखण नूं मिली है पंजाब दी सियासत दे विच एक वड्डी अंगड़ाई आई है पिछले दिन ही आपां तुहाडे नाल सांझ पाई सी श्री अमृतसर साहब विधानसभा हलका दखणी तों अकाली दल दे विधायक इंदरबीर सिंह बुलारिया ते मुख पार्लीमेंट सकत्तर उन्होंने बगावत की अपनी सरकार के खिलाफ बगावत के जिहड़े रीज़न ने वो अमृतसर यानी कि उन्हां दा जिहड़ा हलका दखणी ते सारे दा सारा समुचा अमृतसर उहदी साफ सफाई नूं लैके उन्होंने बगावत की है ते मेरे ख्याल दे नाल पिछले जेकर आपां काफ़ी लंबे समय तो पंजाब दी सियासत नूं वाचिए ते इह बगावत अपनी सरकार दे खिलाफ करन वाले मेरे ख्याल दे नाल गिने चुने विधायक होणगे जिन्हां दे विचों इह इक ने पिछली वारी आपां वेखण दे विच आया सी कि मनप्रीत सिंह बादल जिन्हां ने बगावत की सी उस टाइम काफ़ी पंजाब दी सियासत दे विच एक गर्मी आई सी ते हुण इंदरबीर सिंह बुलारिया जिहड़े कि अकाली दल दे मुख एक मैंबर मने जाते सी उन्होंने अपनी सरकार के खिलाफ ना कम करन दे जिहड़े इल्जाम ने वो लाउंदिया होया इस टाइम वो बैठे ने धरने ते उन्हां दे नाल अज्ज आपां तुहाडी गलबात करावांगे हाँ जी बुलारिया साहब सब तो पहला तो बहुत बहुत स्वागत है तुहाडा रेडियो हाँ जी दे इस प्रोग्राम दे विच हाँ जी धन्यवाद सरदार रणजोत सिंह जी हाँ जी बुलारिया साहब जिदा कि मैं पहला अपने स्रोतियां दे नाल सांझ पा ही रहा सां ते पिछले काफ़ी दिनों तो चर्चे चल रहे ने विदेशां दे विच भी जिहड़ा तुसीं ये बगावत कीती आ अपनी सरकार दे खिलाफ मैं चाहूँगा सब तो पहला तुसीं थोड़ा जिहा क्योंकि लोगों के मूँहों काफ़ी कुछ सुन नूं मिल रहा इधर उधर दीआं गल्लां बातां पर ज़्यादा वधिया तरीके दे नाल तुसीं आप दस सकदे जो असल दे विच ये मुद्दा है कि अपनी सरकार दे खिलाफ आवाज़ उठाउण दी जरूरत क्यों पई सरदार रणजोत सिंह जी सब तो पहला तो मैं गल बड़ी स्पष्ट करना चाहुंदा कि हक सच दी लड़ाई लड़न नाल कोई बगावत नहीं हो जांदी जी जे अज मैं मुद्दे चुके ने जे मैं अज लड़ाई आरंभी है तो मैं श्री अमृतसर साहब नूं मुख रखते हुए लड़ाई आरंभी है और जिहड़ा मुख मुद्दे ने वह श्री अमृतसर साहब की तरक्की नूं लैके ने इत्थों दे आवाम की तरक्की नूं लैके ने इत्थों दीआं जिहड़ियां भावनावां ने उहनां नूं लैके ने और मुख तौर पर मैं दसना चाहुंदा जिहड़ी लड़ाई अज चल रही है वह यह चल रही है कि सचखंड श्री हरिमंदर साहब तो केवल 1.5 किलोमीटर की दूरी से एक भगतां वाला डंप बनिया होया और काफी 20-22 साल तो इत्थे सारे शहर का कूड़ा आ रहा जी और इनियां सरकारां आईयां गईयां केंद्र विच भी पंजाब विच भी जी पर कदी किसी ने इहदी साथ नहीं पुछी मेरे परिवार ने इहदी आवाज जिहड़ी 15-16 साल तो चुकनी शुरू कीती सी मेरे स्वर्गीय पिता सरदार रमिंदर सिंह बुलारिया जी ने भी आवाज चुकी सी और उन्होंने जाण तो बाद जो मैं विधायक बनिया क्योंकि उन्होंने सिर्फ केवल एक साल मिलिया सी विधायकी का उन्होंने अकाल चलाने तो बाद पार्टी ने मैनू मौका दिता मैं समय समय से इहदी गल कीती हाँ जी और बहुत उच्ची जोर नाल आवाज बुलंद कीती पर मेरा ख्याल है कि अफसरां दी नलैकी करके यह काम सिरे नहीं चढ़ सकिया जी और अज हालात इथों तक आ गए सी कि सॉलिड वेस्ट मैनेजमेंट प्लांट जिहड़ा वह 1.5 किलोमीटर दूरी से लाने की तजवीज बनाती सरकार के अफसरां ने जी और जिहड़ा सॉलिड वेस्ट मैनेजमेंट प्लांट है मैं उहदे बारे थोड़ी तुहानू जानकारी देना चाहुंदा कि यह सॉलिड वेस्ट मैनेजमेंट प्लांट हुंदा की है हाँ जी प्लीज सब तो पहला तो मैं दसना चाहुंदा कि स्टैंडिंग पार्लीमेंट्री जिहड़ी कमेटी ऑन अर्बन डेवलपमेंट आ उहने अपनी एक रिपोर्ट दित्ती सीगी जी उह की कहिंदी है मैं तुहानू थोड़ा दस देना हाँ जी पार्लीमेंट्री कमेटी ऑन अर्बन डेवलपमेंट हैज रेकमेंडेड क्लोजिंग ऑल वेस्ट प्लांट्स इन रेजिडेंशियल एरिया थ्रू आउट द कंट्री कहते हैं कि पार्लीमेंट कमेटी ने ऑन अर्बन डेवलपमेंट ने यह रेकमेंडेशन दिती सी कि सारे वेस्ट प्लांट जिन्हें भी ने पूरे हिंदुस्तान च रिहायशी इलाकों च वह बंद कर दिते जान इहदी जिहड़ी रिपोर्ट है वह राज्यसभा अगे 13-2-2014 नूं रखी गई सी जी और राज्यसभा तो बाद लोक सभा दे विच 16-2-2014 नूं रखी गई जी यह तथ आने के बावजूद भी ਸਾਡੀ ਸਰਕਾਰ ਨੇ ਤਜਵੀਜ਼ ਬਣਾਤੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕੇਵਲ 1.5 ਕਿਲੋਮੀਟਰ ਦੀ ਦੂਰੀ ਤੇ ਇਹ ਪਲਾਂਟ ਲਾਇਆ ਜਾਏ
ਹੁਣ ਇੱਕ ਹੋਰ ਮੈਂ ਤੁਹਾਡੇ ਤੁਹਾਨੂੰ ਚਾਨਣ ਪਾਉਣਾ ਚਾਹੁੰਦਾ ਜੀ, ਜਿਹੜੇ ਪਲਾਂਟ ਲੱਗੇ ਹੋਏ ਨੇ ਆਲਰੇਡੀ, ਚਾਹੇ ਉਹ ਓਖਲਾ ਵੇਸਟ ਪਲਾਂਟ ਹੋਵੇ ਚਾਹੇ ਬੈਂਗਲੌਰ ਦਾ ਹੋਵੇ, ਓਖਲਾ ਵੇਸਟ ਪਲਾਂਟ ਦਿੱਲੀ ਦਾ ਲੱਗਾ ਜੀ, ਤੁਸੀਂ ਕੋਈ ਵੀ ਜਾਣਾ ਵੈਬਸਾਈਟ ਤੇ ਜਾ ਕੇ ਓਖਲਾ ਵੇਸਟ ਪਲਾਂਟ ਪਾਓ ਤੇ ਪੂਰੀ ਹਿਸਟਰੀ ਨਿਕਲ ਕੇ ਆ ਜਾਣੀ ਹੈ ਕਿ ਕਿਵੇਂ ਲੋਕ ਉੱਥੇ ਤਰ੍ਹਾਂ ਤਰ੍ਹਾਂ ਕਰਦੇ ਨੇ। ਏਦਾਂ ਹੀ ਜਿਹੜੇ ਵੇਸਟ ਪਲਾਂਟ ਬੈਂਗਲੌਰ ਚ ਲੱਗੇ ਆ, ਚੰਡੀਗੜ੍ਹ ਚ ਲੱਗੇ ਜਾਂ ਹਿੰਦੁਸਤਾਨ ਦੇ ਹੋਰ ਕਿਸੇ ਵੀ ਕੋਨੇ ਚ ਲੱਗੇ ਆ ਜੀ, ਉਹਨਾਂ ਸਾਰਿਆਂ ਬਾਰੇ ਤੁਸੀਂ ਇੰਟਰਨੈਟ ਤੇ ਜਾਓ ਤੇ ਸਟੱਡੀ ਕਰ ਲਓ, ਤੁਹਾਨੂੰ ਸਾਰਾ ਉਹਦੇ ਬਾਰੇ ਜੋ ਜੋ ਉਹ ਬਿਮਾਰੀਆਂ ਫੈਲਾਉਂਦੇ ਨੇ, ਜੋ ਜੋ ਉੱਥੇ ਗੰਦ ਪੈਂਦਾ, ਇਹੋ ਇਹੋ ਜਿਹੇ ਪ੍ਰਦੂਸ਼ਿਤ ਚੀਜ਼ਾਂ ਨਿਕਲਦੀਆਂ ਨੇ, ਇਹੋ ਇਹੋ ਜਿਹੀਆਂ ਗੈਸਾਂ ਨਿਕਲਦੀਆਂ ਨੇ ਜਿਨ੍ਹਾਂ ਦੇ ਨਾਲ ਆਉਣ ਵਾਲੀ ਨਸਲ ਤਬਾਹ ਹੋ ਜਾਏਗੀ, ਉਹਨਾਂ ਦੀ ਸੋਚਣ ਸ਼ਕਤੀ ਵਿੱਚ ਬਹੁਤ ਵੱਡਾ ਫਰਕ ਪੈ ਜਾਏਗਾ। ਇਹ ਮੈਂ ਨੀ ਕਹਿ ਰਿਹਾ, ਇਹ ਤੁਸੀਂ ਇੰਟਰਨੈਟ ਤੇ ਜਾ ਕੇ ਕੋਈ ਵੀ ਵੀਰ ਸੱਜਣ ਇਹਦੀ ਸਟੱਡੀ ਕਰ ਸਕਦਾ ਕਿ ਜਿਹੜਾ ਵੇਸਟ ਟੂ ਐਨਰਜੀ ਪਲਾਂਟ ਲੱਗਦੇ ਨੇ ਉਹਨਾਂ ਦੇ ਕੀ ਨੁਕਸਾਨ ਨੇ। ਔਰ ਇੱਥੇ ਹੀ ਨੀ ਗੱਲ ਮੁੱਕਦੀ, ਹਿੰਦੁਸਤਾਨ ਦੇ ਵਿੱਚ ਇੱਕ ਬੜਾ ਮਸ਼ਹੂਰ ਸ਼ੋਅ ਹੋਇਆ ਸੀਗਾ ਜਿਹੜਾ ਆਮਿਰ ਖਾਨ ਨੇ ਚਲਾਇਆ ਸੀਗਾ, ਸੱਤਿਆਮੇਵ ਜਯਤੇ। ਹਾਂਜੀ, ਉਹਦੇ ਵਿੱਚ ਆਮਿਰ ਖਾਨ ਨੇ ਸਮੇਂ ਸਮੇਂ ਦੇ ਉੱਤੇ ਪੂਰੇ ਹਿੰਦੁਸਤਾਨ ਦੀਆਂ ਜਿਹੜੀਆਂ ਮੁੱਖ ਮੁਸ਼ਕਲਾਂ ਸੀ ਉਹਨਾਂ ਉੱਤੇ ਜਿਹੜਾ ਰੋਸ਼ਨੀ ਬੜੀ ਗੰਭੀਰਤਾ ਦੇ ਨਾਲ ਪਈ ਸੀ। ਇਹਦੇ ਤਹਿਤ ਹੀ ਇੱਕ ਸ਼ੋਅ ਸੱਤਿਆਮੇਵ ਜਯਤੇ ਦਾ ਸਿਰਫ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਨੂੰ ਲੈ ਕੇ ਹੀ ਉਹਨੇ ਆਰੰਭਿਆ ਸੀਗਾ। ਔਰ ਉਹਨਾਂ ਦਾ ਸਾਇੰਟਿਸਟ ਜਿਹੜਾ ਉੱਥੇ ਬੁਲਾਇਆ ਸੀਗਾ ਉਹਦਾ ਨਾਮ ਆ ਡਾਕਟਰ ਐਸ ਆਰ ਮਾਲੇ ਜੀ, ਉਹ ਇਨਵਾਇਰਮੈਂਟ ਐਂਡ ਬਾਇਓਟੈਕ ਸਾਇੰਟਿਸਟ ਆ ਮੁੰਬਈ ਦਾ ਜੀ। ਸਾਡੇ ਜਿਹੜੇ ਇੱਥੇ ਇੱਥੋਂ ਦੀ ਸਾਡੀ ਸੰਘਰਸ਼ ਕਮੇਟੀ ਆ ਉਹਨਾਂ ਦੇ ਮੈਂਬਰ ਨੇ ਸੰਜੇ ਸ਼ਰਮਾ ਜੀ, ਸੰਜੇ ਸ਼ਰਮਾ ਜੀ ਨੇ ਜਦੋਂ ਸ਼ੋਅ ਵੇਖਿਆ, ਸੰਜੇ ਸ਼ਰਮਾ ਜੀ ਨੇ ਇਹਨਾਂ ਨੂੰ ਚਿੱਠੀ ਪਾਈ ਕਿ ਸਾਹਿਬ ਬਹਾਦਰ ਸਾਡੇ ਵੀ ਇੱਥੇ ਇੱਦਾਂ ਇੱਦਾਂ ਪਲਾਂਟ ਲੱਗਣ ਦੀ ਤਜਵੀਜ਼ ਆ, ਤੇ ਐਸ ਆਰ ਮਾਲੇ ਸਾਹਿਬ ਨੇ ਸਾਰੀਆਂ ਡਿਟੇਲਸ ਮੰਗਾਈਆਂ ਕਿ ਮੈਨੂੰ ਡਿਟੇਲਸ ਦਿਓ ਜੀ। ਹੁਣ ਉਹਨਾਂ ਦੀ ਚਿੱਠੀ ਤੇ ਬੜੀ ਲੰਬੀ ਆ ਜੀ, ਪਰ ਮੈਂ ਤੁਹਾਨੂੰ ਮੋਟੀ ਮੋਟੀ ਗੱਲ ਦੱਸਦਾ ਜੀ ਕਿ ਮਾਲੇ ਸਾਹਿਬ ਕੀ ਕਹਿੰਦੇ ਆ। ਹਾਂਜੀ, ਮਾਲੇ ਸਾਹਿਬ ਕਹਿੰਦੇ ਆ ਥੈਂਕਸ ਗੋਡ ਦੈਟ ਦਿਸ ਟੈਂਡਰ ਅਵਾਰਡ ਡਿਡ ਨਾਟ ਹੈਪਨ। ਇਹ ਪਿਛਲੀ ਗੱਲ ਹੈ ਜੀ, ਅੱਗੇ ਵੀ ਇਹਦੇ ਦੋ ਤਿੰਨ ਵਾਰੀ ਟੈਂਡਰ ਲੱਗੇ ਨੇ ਉਹ ਕੈਂਸਲ ਹੁੰਦੇ ਰਹੇ ਨੇ। ਹਾਂਜੀ, ਅੱਗੇ ਕਹਿੰਦਾ ਇਫ ਦਿਸ ਵੁੱਡ ਹੈਵ ਬੀਨ ਥਰੂ, ਜੇ ਅੱਗੇ ਵੱਧ ਜਾਂਦਾ ਟੈਂਡਰ ਹੋ ਜਾਂਦਾ, ਹਾਂਜੀ, ਇਟ ਕੁਡ ਹੈਵ ਕ੍ਰੀਏਟਿਡ ਬਲੈਕਨਿੰਗ ਹੈਵੋਕ ਟੂ ਦਾ ਗੋਲਡਨ ਟੈਂਪਲ ਐਂਡ ਸਰਾਊਂਡਿੰਗ ਸਰੋਵਰਸ। ਕਹਿੰਦਾ ਕਿ ਜੇ ਆ ਪ੍ਰੋਜੈਕਟ ਥਰੂ ਹੋ ਜਾਂਦਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਇੱਕ ਕਾਲੀ ਘਟਾ ਛਾ ਜਾਣੀ ਸੀ, ਔਰ ਇਹਦੇ ਸਰੋਵਰ ਔਰ ਆਲੇ ਦੁਆਲੇ ਦੇ ਸਰੋਵਰਾਂ ਦਾ ਜਿਹੜਾ ਉਹ ਨਸ਼ਟੀਕਰਨ ਹੋਣਾ ਸੀਗਾ ਜੀ। ਅੱਗੇ ਕਹਿੰਦਾ ਗਾਰਬੇਜ ਕੈਨ ਨਾਟ ਬੀ ਬਰਨਡ ਇਨ ਅੰਮ੍ਰਿਤਸਰ, ਕਿ ਜਿਹੜਾ ਕੂੜਾ ਹੈ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਹੀਂ ਸਾੜਿਆ ਜਾ ਸਕਦਾ। ਜਿਹੜੀ ਆ ਸੋਲਿਡ ਵੇਸਟ ਮੈਨੇਜਮੈਂਟ ਪਲਾਨ ਦੀ ਤਜਵੀਜ਼ ਹੈ, ਮੈਂ ਦੱਸਣਾ ਚਾਹੁੰਦਾ ਕਿ ਇੱਥੇ ਸਿਰਫ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਕੂੜਾ ਨਹੀਂ, ਆਲੇ ਦੁਆਲੇ ਜਿੰਨੇ ਕਸਬੇ ਨੇ ਪੂਰੇ ਮਾਝੇ ਦਾ ਕੂੜਾ ਇੱਥੇ ਲਿਆ ਕੇ ਸਾੜਨ ਦੀ ਤਜਵੀਜ਼ ਆ। ਇੱਕ ਬੰਨੇ ਅਸੀਂ ਕਹਿੰਦੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇੱਕ ਬੰਨੇ ਕਹਿੰਦੇ ਹਾਂ ਕਿ ਅੰਮ੍ਰਿਤਸਰ ਸਾਹਿਬ ਸਿਫਤੀ ਦਾ ਘਰ, ਚੰਗਾ ਸਿਫਤੀ ਦਾ ਘਰ ਅਸੀਂ ਬਣਾਉਣ ਜਾ ਰਹੇ ਹਾਂ, ਸਾਰੇ ਅੱਧੇ ਪੰਜਾਬ ਦਾ ਕੂੜਾ ਲਿਆ ਕੇ ਡੇਢ ਕਿਲੋਮੀਟਰ ਦੀ ਦੂਰੀ ਤੇ ਆਪਾਂ ਸਾੜਨ ਦੀ ਤਜਵੀਜ਼ ਬਣਾਤੀ ਆ, ਅਸੀਂ ਕਿੰਨੇ ਕੁ ਸਿਆਣੇ, ਸਾਨੂੰ ਕਿੰਨਾ ਕੁ ਸਿਆਣਾ ਆਖੇਗਾ ਜੀ। ਸਹੀ ਹੈ, ਇਸੇ ਤਰ੍ਹਾਂ ਮੈਂ ਦੱਸਣਾ ਚਾਹੁੰਦਾ, ਵੇਖੋ ਜੋ ਮੁਸਲਮਾਨ ਭਾਈਚਾਰੇ ਲਈ ਮੈਕੇ ਦਾ ਸਥਾਨ ਆ, ਜੋ ਮਸੀਹ ਭਾਈਚਾਰੇ ਲਈ ਵੈਟਿਕਨ ਦਾ ਸਥਾਨ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਥਾਨ ਉਹੀ ਸਿੱਖਾਂ ਲਈ ਹੈ। ਬਿਲਕੁਲ, ਕੀ ਅਸੀਂ ਗੁਰੂ ਨਗਰੀ ਲਈ ਇੰਨਾ ਵੱਡਾ ਪਾਪ ਕਰਾਂਗੇ, ਕਿਉਂ ਕਰਾਂਗੇ, ਕਿਵੇਂ ਕਰਾਂਗੇ? ਮੈਂ ਇੱਥੋਂ ਦਾ ਵਿਧਾਇਕ ਹੋਵਾਂ, ਸ਼੍ਰੋਮਣੀ ਅਕਾਲੀ ਦਲ ਦਾ ਵਿਧਾਇਕ ਹੋਵਾਂ, ਔਰ ਮੇਰੇ ਹੁੰਦੇ ਹੋਏ ਇਹ ਕੰਮ ਹੋ ਜਾਏ, ਇਹ ਹੋਣ ਨਹੀਂ ਦੇਵਾਂਗੇ, ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ। ਮੈਂ ਇੱਕ ਹੋਰ ਤੱਤ ਤੁਹਾਡੇ ਸਾਹਮਣੇ ਲਿਆਉਣਾ, ਤੁਸੀਂ ਹੈਰਾਨ ਹੋ ਜਾਓਗੇ ਜੀ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆਫ ਇੰਡੀਆ ਔਰ ਸੁਪਰੀਮ ਕੋਰਟ ਆਫ ਇੰਡੀਆ ਨੇ ਪ੍ਰੋਟੈਕਸ਼ਨ ਦਿੱਤੀ ਆ ਤਾਜ ਮਹਿਲ ਨੂੰ। ਤਾਜ ਮਹਿਲ ਦੇ ਆਲੇ ਦੁਆਲੇ 10,000 ਸਕੁਏਅਰ ਕਿਲੋਮੀਟਰ, ਤਕਰੀਬਨ 100-100 ਕਿਲੋਮੀਟਰ ਦੋਵੇਂ ਬੰਨੇ ਸਕੁਏਅਰ ਕਿਲੋਮੀਟਰ, ਜੋ 100x100 ਕਰ ਲਓ ਤੇ 10,000 ਸਕੁਏਅਰ ਕਿਲੋਮੀਟਰ ਬਣ ਜਾਂਦਾ। ਤਕਰੀਬਨ 3 ਜ਼ਿਲ੍ਹੇ ਪ੍ਰੋਟੈਕਟ ਕਰਤੇ ਨੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਜ ਮਹਿਲ ਦੇ ਉੱਤੇ ਪ੍ਰਦੂਸ਼ਣ ਦਾ ਅਸਰ ਪੈਂਦਾ, ਇਸ ਕਰਕੇ ਇਹਨਾਂ ਜ਼ਿਲ੍ਹਿਆਂ ਵਿੱਚ ਫੈਕਟਰੀਆਂ ਨਹੀਂ ਲੱਗਣਗੀਆਂ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਤਾਜ ਮਹਿਲ ਤੇ ਸਿਰਫ ਇੱਕ ਸੈਲਾਨੀ ਜਗ੍ਹਾ ਹੈ, ਇੱਕ ਟੂਰਿਜ਼ਮ ਪਲੇਸ ਹੈ, ਔਰ ਚਲੋ ਮੰਨਿਆ ਕਿ 7 ਅਜੂਬਿਆਂ ਦੇ ਵਿੱਚ ਦੁਨੀਆਂ ਦੇ ਵਿੱਚ ਉਹ ਸ਼ਾਮਿਲ ਹੈ, ਪਰ ਜਦੋਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰਦੇ ਹਾਂ, ਉਹ ਤੇ ਗੱਲ ਹੀ ਬਹੁਤ ਉੱਚੀ ਹੈ। ਸਾਡੀ ਆਸਥਾ ਦਾ ਕੇਂਦਰ ਹੈ, ਸਾਡਾ ਸਭ ਕੁਝ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇਹ ਤਾਜ ਮਹਿਲ ਵਰਗੀ ਜਗ੍ਹਾ ਲਈ ਅਸੀਂ ਇਹ ਰਾਖਵਾਂ ਕਰ ਸਕਦੇ ਹਾਂ ਇਹਨਾਂ ਏਰੀਆ, ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਕਿਉਂ ਨਹੀਂ ਕਰ ਸਕਦੇ? ਮੇਰੀ ਸਮਝ 'ਚ ਇਹ ਨਹੀਂ ਪੈ ਰਿਹਾ। ਸਰਕਾਰ ਨਾਲ ਜਦੋਂ ਮੈਂ ਗੱਲ ਕਰਦਾ, ਜਦੋਂ ਮੈਂ ਅਫਸਰਾਂ ਨਾਲ ਮੇਰੀ ਗੱਲ ਹੋਈ,
ਮੇਰੀ ਇਸ ਟੌਪਿਕ ਉੱਤੇ ਬੜੀ ਵੱਡੀ ਡਿਸਕਸ਼ਨ ਹੋਈ ਕਿ ਜਿਹੜਾ ਇਹ ਪਲਾਂਟ ਹੈਗਾ ਇਹ ਅੰਮ੍ਰਿਤਸਰ ਸਾਹਿਬ ਤੋਂ ਘੱਟੋ ਘੱਟ 25-30 ਕਿਲੋਮੀਟਰ ਬਾਹਰ ਲੈ ਕੇ ਜਾਓ। ਅਫਸਰ ਅੱਗੋਂ ਮੁਖਾਲ ਕਰਦੇ ਆ, ਅਫਸਰ ਅੱਗੋਂ ਟਿਚਰਾ ਕਰਦੇ ਆ ਕਿ ਨਹੀਂ ਜੀ ਜਗ੍ਹਾ ਨੀ ਲੈ ਸਕਦੇ ਜੀ, ਜੇ ਜਗ੍ਹਾ ਲੈ ਲਈ ਤੇ ਐਨਓਸੀ ਨੀ ਮਿਲਦੀਆਂ ਜੀ। ਮੈਨੂੰ ਇਹ ਨੀ ਸਮਝ ਲੱਗਦੀ ਕਿ ਪੰਜਾਬ ਚ ਸਾਡੀ ਸਰਕਾਰ ਹੈ, ਹਿੰਦੁਸਤਾਨ ਚ ਸਾਡੀ ਸਰਕਾਰ ਹੈ, ਫਿਰ ਸਾਨੂੰ ਜਗ੍ਹਾ ਲੈਣ ਚ ਕੀ ਦਿੱਕਤ ਆ ਤੇ ਐਨਓਸੀ ਲੈਣ ਚ ਕੀ ਦਿੱਕਤ ਆ। ਠੀਕ ਆ, ਮੰਨਿਆ ਸਮਾਂ ਲੱਗ ਸਕਦਾ, ਸਾਲ ਲੱਗ ਜੇ, 2 ਸਾਲ ਲੱਗ ਜੇ, 3 ਸਾਲ ਲੱਗ ਜਾਣ, ਕੋਈ ਗੱਲ ਨੀ, ਪਰ ਇਹ ਜਵਾਬ ਕੀ ਹੋਇਆ ਕਿ ਅਸੀਂ ਜਗ੍ਹਾ ਨੀ ਲੈ ਸਕਦੇ, ਅਸੀਂ ਐਨਓਸੀ ਨੀ ਲੈ ਸਕਦੇ, ਬਾਕੀ ਤੇ ਆਲੇ ਦੁਆਲੇ ਬੜੀਆਂ ਚੀਜ਼ਾਂ ਲਈ ਬੜੀਆਂ ਥਾਵਾਂ ਅਕਵਾਇਰ ਕਰ ਲਈਆਂ, ਬਾਕੀ ਜਗ੍ਹਾ ਲਈ ਬੜੇ ਬੜੇ ਪ੍ਰੋਜੈਕਟਾਂ ਲਈ ਬੜੀਆਂ ਬੜੀਆਂ ਮਨਜ਼ੂਰੀਆਂ ਮਿਲ ਗਈਆਂ, ਪਰ ਇਹਦੇ ਲਈ ਕਿਉਂ ਨੀ ਮਿਲ ਸਕਦੀ? ਮੇਰੀ ਸਮਝ ਇਹ ਚੀਜ਼ ਨੀ ਆਉਂਦੀ। ਮੈਂ ਇਹ ਜਿਹੜੀ ਮੁੱਦਾ ਹੈ, ਵੇਖੋ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਥਾਪਿਤ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਚ, ਉੱਥੇ ਸ੍ਰੀ ਦੁਰਗਿਆਨਾ ਮੰਦਿਰ ਵੀ ਆ, ਉਹਦੇ ਨਾਲ ਜਲਿਆਂਵਾਲਾ ਬਾਗ ਵੀ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਾਂ ਸਾਹਿਬ ਵੀ ਆ। ਇੱਕ ਬੰਨੇ ਆਪਾਂ ਹੈਰੀਟੇਜ ਸਿਟੀ ਕਹਿ ਰਹੇ ਹਾਂ, ਇੱਕ ਬੰਨੇ ਆਪਾਂ ਸਮਾਰਟ ਸਿਟੀ ਕਹਿ ਰਹੇ ਹਾਂ, ਦੂਜੇ ਬੰਨੇ ਅਸੀਂ ਆਪ ਹੀ ਇਸ ਪਾਵਨ ਪਵਿੱਤਰ ਸ਼ਹਿਰ ਦੇ ਵਿੱਚ ਆਲੇ ਦੁਆਲੇ ਦੀ ਸਾਰੀ ਗੰਦਗੀ ਲਿਆ ਕੇ ਇੱਥੇ ਸਾੜਨ ਦੀ ਤਜਵੀਜ਼ ਬਣਾ ਰਹੇ ਹਾਂ। ਮੈਨੂੰ ਤਾਂ ਸਮਝ ਨਹੀਂ ਪੈ ਰਹੀ ਵੀ ਹੈ ਜਿਹੜੇ ਸਰਕਾਰ ਦੇ ਅਫਸਰ ਨੇ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਜਾਂ ਇਹਨਾਂ ਨੂੰ ਕੋਈ ਮਤ ਨਹੀਂ ਦੇ ਰਹੀਆਂ। ਆਉਣ ਵਾਲੀਆਂ ਕੁਸ਼ਤਾ ਸਾਨੂੰ ਕਦੇ ਮਾਫ਼ ਨਹੀਂ ਕਰਨਗੀਆਂ ਜੇ ਅਸੀਂ ਇਹੋ ਜਿਹੀ ਬੇਸਕੂਨੀ ਜਿਹੜੀ ਹਰਕਤ ਕਰਦੇ ਹਾਂ ਜੀ। ਔਰ ਇਹ ਸਾਰੀ ਜਿਹੜੀ ਲੜਾਈ ਹੈ ਇਹ ਇਸ ਨੂੰ ਲੈ ਕੇ ਹੈ ਜੀ, ਆਵਾਜ਼ ਬੁਲੰਦ ਕੀਤੀ ਆ, ਪੂਰੇ ਜ਼ੋਰ ਨਾਲ ਬੁਲੰਦ ਕੀਤੀ ਆ, ਸੱਚੇ ਪਾਤਸ਼ਾਹ ਕਿਰਪਾ ਕਰਨ ਔਰ ਸਾਨੂੰ ਬਲ ਬਖਸ਼ਿਸ਼ ਕਰਨ ਸਾਰੀ ਟੀਮ ਨੂੰ, ਅਸੀਂ ਇਹ ਗੱਲ ਨੂੰ ਉਹਨੇ ਬੰਨੇ ਲਾ ਕੇ ਰਹਾਂਗੇ। ਬਿਲਕੁਲ ਬੁਲਾਰੀਆ ਸਾਹਿਬ, ਜਿਹੜਾ ਤੁਹਾਡਾ ਕੌਜ਼ ਆ ਇਹ, ਇਹਨੂੰ ਆਪਾਂ ਬਗਾਵਤ ਦਾ ਨਾਂ ਦਈਏ ਚਾਹੇ ਇਹਨੂੰ ਕੋਈ ਹੋਰ ਨਾਂ ਦਈਏ, ਜਿਹੜਾ ਮੁੱਦਾ ਆ ਉਹ ਤੇ ਸੇਮ ਹੀ ਰਹਿਣਾ। ਤੁਹਾਡਾ ਜਿਹੜਾ ਕੌਜ਼ ਆ ਇਸ ਟਾਈਮ ਬਗਾਵਤ ਕਰਨ ਦਾ ਉਹ ਬੜਾ ਵਧੀਆ ਹੈ ਅਤੇ ਬੜਾ ਇੱਕ ਸਾਰਥਕ ਹੈ। ਪਿਛਲੇ ਦਿਨ ਹੀ ਆਪਾਂ ਵੇਖਣ ਦੇ ਵਿੱਚ ਆਇਆ ਅੰਮ੍ਰਿਤਸਰ ਦੇ ਵਿੱਚ ਗੰਦਗੀ ਜਿਹੜੀ ਆ ਉਹ ਦਿਨੋਂ ਦਿਨ ਵੱਧ ਰਹੀ ਹੈ, ਅਤੇ ਜੇਕਰ ਨੌਜਵਾਨ ਪੀੜ੍ਹੀ ਉਹ ਵੀ ਤੁਹਾਡੇ ਵਰਗੇ ਸਿਆਸਤਦਾਨ ਜਿਹੜੇ ਨੌਜਵਾਨ ਸਿਆਸਤ ਦੇ ਵਿੱਚ ਨੇ ਇਸ ਟਾਈਮ, ਜੇਕਰ ਉਹ ਆਵਾਜ਼ ਨਹੀਂ ਉਠਾਉਣਗੇ ਤਾਂ ਮੇਰੇ ਖਿਆਲ ਦੇ ਨਾਲ ਇਹ ਵੱਧ ਤੋਂ ਬਦਤਰ ਆਏ ਦਿਨ ਇੱਕ ਨਵਾਂ ਭਿਆਨਕ ਰੂਪ ਅਖਤਿਆਰ ਕਰਦੇ ਜਾਓਗੇ। ਬੁਲਾਰੇ ਸਾਹਿਬ, ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਆਮ ਦੱਸਣਾ, ਰਣਜੋਤ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਵੱਛ ਭਾਰਤ ਅਭਿਆਨ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ 430ਵੇਂ ਸਥਾਨ ਤੇ ਆਇਆ, 430ਵੇਂ ਸਥਾਨ ਤੇ ਪਿਛੜ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ ਬਹੁਤ ਜ਼ਿਆਦਾ। ਇਹਦੇ ਉੱਤੇ ਸਾਨੂੰ ਧਿਆਨ ਦੇਣਾ ਪਏਗਾ ਕਿ ਕੀ ਕਾਰਨ ਦੇ ਨੇ। ਮੈਂ ਤੇ ਇੱਥੋਂ ਤੱਕ ਆਖਾਂਗਾ ਕਿ ਹਿੰਦੁਸਤਾਨ ਦੇ ਜਿੰਨੇ ਪ੍ਰਾਈਮ ਮਿਨਿਸਟਰ ਹੋਏ ਨੇ, ਹਿੰਦੁਸਤਾਨ ਦੇ ਜਿੰਨੇ ਪਲੈਨਿੰਗ ਕਮਿਸ਼ਨ ਦੇ ਚੇਅਰਮੈਨ ਹੋਏ ਨੇ, ਪੰਜਾਬ ਦੇ ਜਿੰਨੇ ਸਾਡੇ ਚੀਫ ਮਿਨਿਸਟਰ ਸਾਹਿਬ ਹੋਏ ਨੇ, ਪੰਜਾਬ ਦੇ ਜਿੰਨੇ ਪਲੈਨਿੰਗ ਦੇ ਚੇਅਰਮੈਨ ਹੋਏ, ਡਿਪਟੀ ਚੇਅਰਮੈਨ ਪਲੈਨਿੰਗ ਦੇ ਹੋਏ ਨੇ, ਜਿੰਨੇ ਅੰਮ੍ਰਿਤਸਰ ਸਾਹਿਬ ਦੇ MP ਹੋਏ ਨੇ, ਜਿੰਨੇ MLA ਹੋਏ ਨੇ, ਮੇਰੇ ਸਮੇਤ ਅਸੀਂ ਸਾਰੇ ਜ਼ਿੰਮੇਵਾਰ ਹੈਗੇ ਹਾਂ ਔਰ ਸਾਨੂੰ ਇਹ ਜ਼ਿੰਮੇਵਾਰੀ ਮੰਨਣੀ ਪਏਗੀ ਔਰ ਸਾਨੂੰ ਇਹਦਾ ਰਾਹ ਕੱਢਣਾ ਪਏਗਾ ਜੀ। ਜੀ ਬਿਲਕੁਲ ਬੁਲਾਰੇ ਸਾਹਿਬ, ਮੈਂ ਗੱਲਬਾਤ ਤੁਹਾਡੇ ਨਾਲ ਕਰਨੀ ਚਾਹ ਰਿਹਾ ਸਰ, ਜਿੱਦਾਂ ਤੁਸੀਂ ਸਰਕਾਰ 'ਚ ਕਾਫੀ ਸਮੇਂ ਤੋਂ ਤੁਸੀਂ ਸਰਕਾਰ ਦੇ ਵਿੱਚ ਹੋ ਅਤੇ ਇਹ ਆਮ ਲੋਕਾਂ ਦੇ ਵਿੱਚ ਇਸ ਟਾਈਮ ਚਰਚਾ, ਹੋਰ ਬੜੀਆਂ ਸਾਰੀਆਂ ਗੱਲਾਂ ਬਾਤਾਂ ਨੇ ਤੁਹਾਡੇ ਨਾਲ ਸ਼ੇਅਰ ਕਰਨ ਵਾਲੀਆਂ, ਤੁਹਾਡੇ ਕੋਲੋਂ ਖੁਲਾਸਾ ਕਰਨ ਵਾਲੀਆਂ। ਮੈਂ ਸ਼ੁਰੂਆਤ ਇੱਥੋਂ ਕਰਾਂਗਾ ਜੀ, ਜਿਹੜੀ ਸਰਕਾਰ ਦੇ ਵਿੱਚ ਇੰਨੇ ਚਿਰ ਤੋਂ ਤੁਸੀਂ ਕੰਮ ਕਰ ਰਹੇ ਜੇ, ਕੀ ਇਹ ਸ਼ੁਰੂ ਤੋਂ ਹੀ ਇਹ ਮੁੱਦੇ ਚੱਲ ਰਹੇ ਸਨ? ਜੇ ਚੱਲ ਰਹੇ ਸਨ ਤਾਂ ਉਦੋਂ ਦੀ ਬਗਾਵਤ ਤੁਸੀਂ ਕਿਉਂ ਨਹੀਂ ਕੀਤੀ? ਕਿਉਂਕਿ ਹੁਣ ਇੰਨਾ ਚਿਰ ਅੱਗੇ ਵੱਧ ਗਿਆ, ਗੰਦਗੀ ਦਿਨੋਂ ਦਿਨ ਵੱਧ ਰਹੀ ਹੈ, ਅਤੇ ਆਪਾਂ ਜਦੋਂ ਥੋੜ੍ਹੀ ਘੱਟ ਸੀ ਉਦੋਂ ਕਿਉਂ ਨਹੀਂ ਆਪਾਂ ਇਸ ਬਾਰੇ ਸੋਚਿਆ? ਦੇਖੋ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਪਰਿਵਾਰ 15-16 ਸਾਲ ਤੋਂ ਇਸ ਗੱਲ ਦੀ ਲੜਾਈ ਲੜ ਰਿਹਾ, ਅਸੀਂ ਪੂਰੇ ਜ਼ੋਰ ਨਾਲ ਲੜਾਈ ਲੜੀ ਆ ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੇਖੋ ਉਮੀਦ ਕਦੀ ਨਹੀਂ ਛੱਡਣੀ ਚਾਹੀਦੀ। ਮੈਂ ਕਦੀ ਉਮੀਦ ਨਹੀਂ ਸੀ ਛੱਡੀ ਜੀ। ਮੈਂ ਮੇਰੇ ਫਾਦਰ ਸਾਹਿਬ 2007 ਦੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਜਿੱਤੇ, ਉਹਨਾਂ ਨੂੰ ਸਿਰਫ ਸਾਲ ਦਾ ਸਮਾਂ ਮਿਲਿਆ ਜੀ, ਬੜੀ ਵੱਡੀ ਲੀਡਾਂ ਜਿੱਤੇ, 24,000 ਦੀ ਲੀਡਾਂ ਜਿੱਤੇ ਸੀ ਮੇਰੇ ਫਾਦਰ ਸਾਹਿਬ ਜੀ। ਉਹਨਾਂ ਦੇ ਬਾਅਦ 22 ਇਲੈਕਸ਼ਨ ਆਈ, ਸੰਗਤ ਨੇ ਮੈਨੂੰ ਵੀ ਬਹੁਤ ਜ਼ਿਆਦਾ ਮਾਨਸਿਤ ਕਰ ਦਿੱਤਾ, ਬਿਲਕੁਲ, ਔਰ ਵੱਡੀ ਲੀਡ ਨਾਲ ਜਿਤਾਇਆ। ਠੀਕ ਆ ਜੀ, ਮੈਂ 3.5 ਸਾਲ ਵਿਧਾਇਕ ਰਿਹਾ ਪਿਛਲੀ ਟਰਮ ਦੇ ਵਿੱਚ ਜੀ, ਔਰ 3.5 ਸਾਲ ਦੇ ਕੰਮ ਜਨਤਾ ਨੂੰ ਇੰਨੇ ਜ਼ਿਆਦਾ ਪਸੰਦ ਆਏ ਸੀ ਕਿ ਜਨਤਾ ਨੇ ਮੈਨੂੰ ਦੁਬਾਰਾ ਇੱਕ ਬਾਗੀ ਜਿਹੜਾ ਲੀਡਰ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋ ਕੇ ਵੀ ਇੱਕ ਮੈਦਾਨ ਵਿੱਚ ਮਿਤਰਿਆ ਹੋਇਆ ਸੀ, ਉਸ ਬਾਵਜੂਦ ਵੀ ਜਨਤਾ ਨੇ ਮੈਨੂੰ 15,000 ਦੀ ਲੀਡ ਨਾਲ ਜਿੱਤਿਆ। ਔਰ ਇਹੋ ਜਿਹੀਆਂ ਲੀਡ ਜਿਹੜੀ ਆ ਇਹਦਾ ਕੋਈ ਹੋਰ ਕਾਰਨ ਨਹੀਂ ਹੋ ਸਕਦਾ, ਇਹਦਾ ਕਾਰਨ ਇੱਕੋ ਔਰ ਇੱਕ ਹੋ ਸਕਦਾ ਕਿ ਮੈਂ ਜਨਤਾ ਦੀ ਆਵਾਜ਼ ਸਮੇਂ-ਸਮੇਂ ਤੇ ਚੁੱਕੀ ਹੈ, ਉਹਨਾਂ ਦੇ ਮੁੱਦਿਆਂ ਦੇ ਉੱਤੇ ਗੰਭੀਰਤਾ ਦੇ ਨਾਲ ਵਿਚਾਰ ਕੀਤੇ ਆ, ਉਹਨਾਂ ਨੂੰ ਲੌਜੀਕਲ ਕੰਕਲੂਜਨ ਤੇ ਲੈ ਕੇ ਗਿਆ। ਔਰ ਜਦੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੁਬਾਰਾ MLA ਬਣਨ ਤੋਂ ਬਾਅਦ 2012 ਮੈਂ ਇਮੀਡੀਏਟਲੀ
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਔਰ ਮਾਣਯੋਗ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕੋਲ ਸਾਰੇ ਮੁੱਦੇ ਲੈ ਕੇ ਗਿਆ ਸੀ ਜੀ ਉਹਨਾਂ ਨੂੰ ਇੱਕ ਇੱਕ ਮੁੱਦੇ ਦੀ ਜਾਣਕਾਰੀ ਆ ਜਿਹੜੇ ਤੱਥ ਇਹ ਤੋਂ ਵੀ ਨਿਕਲ ਕੇ ਆਉਂਦੇ ਨੇ ਕਿ ਇੱਕ ਰੈਲੀ ਮੇਰੇ ਹਲਕੇ 'ਚ ਹੋਈ ਸੀ 2014 ਦੇ ਵਿੱਚ ਉਹਦੇ ਵਿੱਚ ਮਾਣਯੋਗ ਸਤਿਕਾਰਯੋਗ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪ ਇਹ ਗੱਲ ਦੀ ਪੁਸ਼ਟੀ ਕੀਤੀ ਆ ਕਿ ਅੰਮ੍ਰਿਤਸਰ ਸਾਹਿਬ ਨੂੰ ਲੈ ਕੇ ਮੈਂ ਆਪਣੇ ਹਲਕੇ ਨੂੰ ਲੈ ਕੇ ਕਿੰਨਾ ਗੰਭੀਰ ਆ ਉਹਦੇ ਵਿੱਚ ਉਹਨਾਂ ਨੇ ਸਾਰੀ ਆਪ ਰੋਸ਼ਨੀ ਪਾਈ ਆ ਕਿ ਇਸ ਡੰਪ ਬਾਰੇ ਵੀ ਮੈਨੂੰ ਕਿੰਨੀ ਚਿੰਤਾ ਹੈ ਔਰ ਮੈਨੂੰ ਵਿਸ਼ਵਾਸ ਦਿਵਾਇਆ ਸੀ ਉਸ ਰੈਲੀ ਦੇ ਵਿੱਚ ਕਿ ਇਸ ਡੰਪ ਦੇ ਉੱਤੇ ਅਸੀਂ ਆਉਣ ਵਾਲੇ ਕੁਝ ਦਿਨਾਂ 'ਚ ਹੀ ਕੰਮ ਕਰ ਲਾਂਗੇ ਪਰ ਉਦੋਂ ਉਸ ਤੋਂ ਲੈ ਕੇ ਅੱਜ ਤੱਕ ਡੇਢ ਸਾਲ ਦਾ ਸਮਾਂ ਨਿਕਲ ਗਿਆ ਔਰ ਹਜੇ ਤੱਕ ਕੁਝ ਨਹੀਂ ਹੋਇਆ ਔਰ ਅੱਜ ਮੈਂ ਇਹ ਆਵਾਜ਼ ਬੁਲੰਦ ਕੀਤੀ ਆ ਤਾਂ ਮੈਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਜਿਨ੍ਹਾਂ ਨੇ ਇਮੀਡੀਏਟਲੀ 9.5 ਕਰੋੜ ਰੁਪਏ ਦੀ ਰਾਸ਼ੀ ਜਾਰੀ ਵੀ ਕਰ ਦਿੱਤੀ ਹੈ ਕਿ ਡੰਪ ਦੇ ਉੱਤੇ ਇਮੀਡੀਏਟਲੀ ਮਿੱਟੀ ਪਾਈ ਜਾਏ, ਚਾਰ ਦੀਵਾਰੀ ਕੀਤੀ ਜਾਏ, ਗ੍ਰੀਨ ਕਵਰ ਕੀਤਾ ਜਾਏ। ਪਰ ਮੈਂ ਦੱਸਣਾ ਚਾਹੁੰਦਾ ਕਿ ਮੁੱਦਾ ਸਿਰਫ ਇਹ ਡੰਪ ਦੇ ਉੱਤੇ ਮਿੱਟੀ ਪਾਉਣ ਦਾ ਜਾਂ ਇੱਥੇ ਚਾਰ ਦੀਵਾਰੀ ਕਰਨ ਦਾ ਨਹੀਂ ਹੈ। ਮੁੱਦਾ ਇਹ ਹੈ ਕਿ ਡੰਪ ਇਹ ਜਿਹੜਾ ਹੁਣ ਬਣ ਗਿਆ, ਇੰਨਾ ਕੂੜਾ ਪਿਆ, ਇਹ ਚੁੱਕਿਆ ਨਹੀਂ ਜਾ ਸਕਦਾ। ਪਰ ਇਹਨੂੰ ਕਵਰ ਕਰ ਦਿੱਤਾ, ਚਾਰ ਦੀਵਾਰੀ ਕਰ ਦਿੱਤੀ, ਜਾਂ ਸਮਝ ਪੈਂਦੀ ਹੈ, ਚੰਗੀ ਗੱਲ ਹੈ। ਮੇਰਾ ਇਹ ਪ੍ਰੋਜੈਕਟ ਸੀ 2.5 ਸਾਲ ਪਹਿਲੇ, ਮੈਂ ਹੀ ਆਖਿਆ ਸੀਗਾ ਇਹਦੇ ਸੰਬੰਧਿਤ। ਮੈਂ ਤੁਹਾਨੂੰ ਵੀਡੀਓ ਵੀ ਵਟਸਐਪ ਕਰ ਦਾਂਗਾ, ਉਹਦੇ ਨਾਲ ਜਦੋਂ ਤੁਸੀਂ ਉਹ ਵੀਡੀਓ ਵੇਖੋਗੇ ਤੇ ਤੁਹਾਨੂੰ ਪੂਰੀ ਰੋਸ਼ਨੀ ਮਿਲ ਜਾਏਗੀ ਮੈਂ ਜੋ ਕਹਿ ਰਿਹਾ ਉਹ ਸਹੀ ਹੈ ਕਿ ਨਹੀਂ ਸਹੀ। ਮੁੱਦਾ ਇਹ ਆ ਕਿ ਜਿਹੜਾ ਹੁਣ ਗੰਦਗੀ ਇਕੱਠੀ ਹੋ ਰਹੀ ਹੈ ਉਹ ਕਿੱਥੇ ਜਾਣੀ ਚਾਹੀਦੀ ਹੈ ਔਰ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਣਾ ਕਿੱਥੇ ਚਾਹੀਦਾ। ਮੈਂ ਕਹਿੰਦਾ ਕਿ ਇਹ ਸਾਡੇ ਸ਼ਹਿਰ ਤੋਂ, ਸ਼ਹਿਰ ਦੀ ਹੱਦ ਤੋਂ ਘੱਟੋ ਘੱਟ 25-30 ਕਿਲੋਮੀਟਰ ਬਾਹਰ ਜਾ ਕੇ ਲੱਗੇ ਤਾਂ ਕਿ ਜਿਹੜੀ ਗੰਦਗੀ, ਜਿਹੜਾ ਕੂੜਾ ਸੜਨਾ ਹੈ ਉਹਦੀ ਪੋਲਿਊਸ਼ਨ ਜਿਹੜੀ ਹੋ ਰਹੀ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪ੍ਰਦੂਸ਼ਿਤ ਨਾ ਕਰੇ, ਜਲਿਆਂ ਵਾਲੇ ਬਾਗ ਨੂੰ ਪ੍ਰਦੂਸ਼ਿਤ ਨਾ ਕਰੇ, ਸ਼ਹੀਦਾਂ ਸਾਹਿਬ ਨੂੰ ਪ੍ਰਦੂਸ਼ਿਤ ਨਾ ਕਰੇ ਔਰ ਦੁਰਗਿਆਣਾ ਮੰਦਿਰ ਨੂੰ ਪ੍ਰਦੂਸ਼ਿਤ ਨਾ ਕਰੇ। ਸਾਡੀਆਂ ਹੋਰ ਵੀ ਬਣੀਆਂ ਹੈਰੀਟੇਜ ਸਾਈਟਸ ਨੇ ਇੱਥੇ ਜਿਹੜੀਆਂ ਬਹੁਤ ਅਹਿਮੀਅਤ ਰੱਖਦੀਆਂ ਨੇ, ਉਹਨਾਂ ਨੂੰ ਪ੍ਰਦੂਸ਼ਿਤ ਨਾ ਕਰੇ। ਜੀ ਬੁਲਾਰੇ ਸਾਹਿਬ, ਲੋਕਾਂ ਦੇ ਵਿੱਚ ਇੱਕ ਆਮ ਚਰਚਾ ਇਹ ਵੀ ਹੈ ਕਿ ਜਿਹੜਾ ਤੁਹਾਡੀ ਕੜਵਾਹਟ ਦਾ ਇੱਕ ਰੀਜ਼ਨ ਸੀਗਾ ਉਹ ਜੇਤਲੀ ਸਾਹਿਬ ਦੀ, ਜਿਹੜੀ ਅਰੁਣ ਜੇਤਲੀ ਦੀ ਇਲੈਕਸ਼ਨ ਹੈ ਉਹਦੇ ਨਾਲ ਬਹੁਤ ਜੋੜਿਆ ਜਾਂਦਾ ਕਿ ਉਸ ਟਾਈਮ ਤੁਹਾਡੇ ਹਲਕੇ ਦੇ ਵਿੱਚੋਂ ਜੇਤਲੀ ਨੂੰ ਘੱਟ ਵੋਟਾਂ ਮਿਲਣ ਦੇ ਕਰਕੇ ਤੁਹਾਡੀ ਨਾਰਾਜ਼ਗੀ ਚੱਲ ਰਹੀ ਹੈ ਅਕਾਲੀ ਦਲ ਦੇ ਕੁਛ ਇੱਕ ਮੈਂਬਰ ਦੇ ਨਾਲ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ? ਦੇਖੋ ਜੇਤਲੀ ਸਾਹਿਬ ਇਲੈਕਸ਼ਨ ਕਿਹੜੇ ਕਾਰਨਾਂ ਕਰਕੇ ਹਾਰੇ ਨੇ ਇਹ ਸਾਰੀ ਦੁਨੀਆਂ ਨੂੰ ਪਤਾ ਹੈ, ਇੱਕ ਇੱਕ ਕਾਰਨ ਇੱਕ ਇੱਕ ਬੰਦੇ ਨੂੰ ਪਤਾ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜੀ ਮੈਂ ਵੀਡੀਓ ਦੀ ਗੱਲ ਕਰ ਰਿਹਾ ਤੁਹਾਨੂੰ ਕਿ ਮੈਂ ਤੁਹਾਨੂੰ ਵੀਡੀਓ ਵਟਸਐਪ ਕਰਾਂਗਾ, ਉਹਦੇ ਵਿੱਚ ਅੱਜ ਤੋਂ 1.5 ਸਾਲ ਪਹਿਲੇ ਮੇਰੇ ਹਲਕੇ ਦਾ ਇੱਕ ਬਹੁਤ ਵੱਡਾ ਏਰੀਆ, ਘੱਟੋ ਘੱਟ 40-50 ਹਜ਼ਾਰ ਲੋਕ ਉਸ ਏਰੀਏ 'ਚ ਰਿਹਾਇਸ਼ ਆ, ਸੁਲਤਾਨਵਿੰਡ ਪਿੰਡ, ਕੋਟ ਮਿਤ ਸਿੰਘ, ਦਵਿੰਦਰ ਨਗਰ, ਦਬੂਜੀ, ਇਹ ਬੜਾ ਵੱਡਾ ਏਰੀਆ ਨੈਰੋ ਪਾਰ। ਔਰ ਇਸ ਏਰੀਏ ਦੇ ਵਿੱਚ ਅੱਜ ਤੱਕ ਨਾ ਸੀਵਰੇਜ ਸਿਸਟਮ, ਨਾ ਵਾਟਰ ਸਪਲਾਈ, ਨਾ ਸੜਕਾਂ, ਨਾ ਇੱਥੇ ਸਟਰੀਟ ਲਾਈਟ, ਨਾ ਇੱਥੇ ਪ੍ਰੋਪਰ ਇਲੈਕਟ੍ਰਿਸਿਟੀ, ਕਿਸੇ ਚੀਜ਼ ਦੇ ਪ੍ਰਬੰਧ ਨਹੀਂ ਹੈ। ਔਰ ਮੈਂ ਪਿਛਲੀ ਵਾਰੀ ਆਪਣੀ ਇਲੈਕਸ਼ਨ 'ਚ ਇਹ ਪ੍ਰਤਿਗਿਆ ਲਈ ਸੀਗੀ, ਕਸਮ ਖਾਧੀ ਸੀਗੀ ਕਿ ਜੇ ਮੈਂ ਕੰਮ ਨਾ ਕਰਾ ਸਕਿਆ ਤਾਂ ਮੈਂ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਨਹੀਂ ਲੜਾਂਗਾ। ਔਰ ਉਹ ਪ੍ਰੈਸ਼ਰ ਬਹੁਤ ਜ਼ਿਆਦਾ ਪਾਰਟੀ 'ਤੇ ਬਣਿਆ ਔਰ ਉਹਦੇ ਫਲਸਰੂਪ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਹੁਣ ਮੈਂ ਆਵਾਜ਼ ਬੁਲੰਦ ਕੀਤੀ ਆ ਤਾਂ ਸਾਰੀਆਂ ਗੱਲਾਂ ਚੱਲਣੀਆਂ ਲੱਗ ਪਈਆਂ ਨੇ ਕਿ ਸ਼ਾਇਦ ਇੱਥੇ ਕੁਝ ਹੋਰ ਹੋ ਜਾਏ ਬੁਲਾਰੀਆ, ਸ਼ਾਇਦ ਇੱਥੇ ਅਸਤੀਫਾ ਦੇ ਜੇ, ਇੱਥੇ ਸ਼ਾਇਦ ਬਾਈ ਇਲੈਕਸ਼ਨ ਆ ਜੇ। ਇਮੀਡੀਏਟ ਵੀ ਹੁਣ 207 ਕਰੋੜ ਰੁਪਇਆ ਉਹ ਵੀ ਆ ਗਿਆ ਜੀ। ਸੋ ਮੈਨੂੰ ਲੱਗਦਾ ਕਿ ਜਦ ਤੱਕ ਆਵਾਜ਼ ਬੁਲੰਦ ਨਹੀਂ ਕਰਾਂਗੇ, ਆਵਾਜ਼ ਚੁੱਕਾਂਗੇ ਨਹੀਂ, ਤਾਂ ਜਦ ਤੱਕ ਪੂਰਾ ਜੋਸ਼ ਦੇ ਨਾਲ ਜਨਤਾ 'ਚ ਜਾ ਕੇ ਆਵਾਜ਼ ਨਹੀਂ ਚੁੱਕਾਂਗੇ ਉਦੋਂ ਤੱਕ ਕੁਝ ਹੋਏਗਾ ਨਹੀਂ। ਪਰ ਮੈਨੂੰ ਇਸ ਗੱਲ ਦਾ ਮਾਣ ਹੈ, ਫਕਰ ਹੈ ਕਿ ਜੇ ਮੈਂ ਆਵਾਜ਼ ਚੁੱਕੀ ਹੈ ਤਾਂ ਡੰਪ ਲਈ ਵੀ 8-9 ਕਰੋੜ ਰੁਪਇਆ ਆ ਗਿਆ ਔਰ ਸੁਲਤਾਨਵਿੰਡ ਪਿੰਡ ਲਈ ਵੀ 207 ਕਰੋੜ ਰੁਪਇਆ ਇਮੀਡੀਏਟਲੀ ਰਿਲੀਜ਼ ਹੋ ਗਿਆ। ਮੈਂ ਸਮਝਦਾ ਕਿ ਮੇਰੀ ਆਵਾਜ਼ ਜੀ ਮੈਂ ਬੁਲੰਦ ਕੀਤੀ ਆ ਤਾਂ ਅੱਜ ਉਹਦੇ ਬੜੇ ਵਧੀਆ ਸਿੱਟੇ ਨਿਕਲ ਕੇ ਆ ਰਹੇ ਨੇ। ਜਿੱਥੋਂ ਤੱਕ ਜੇਤਲੀ ਸਾਹਿਬ ਦੀ ਇਲੈਕਸ਼ਨ ਦੀ ਗੱਲ ਹੈ, ਇਹ ਸਾਰੇ ਕੰਮਾਂ ਦੀ ਅਣਦੇਖੀ ਕਰਨਾ, ਜੇਤਲੀ ਸਾਹਿਬ ਦੀ ਇਲੈਕਸ਼ਨ ਤੋਂ 2 ਮਹੀਨੇ ਪਹਿਲੇ ਅਸੀਂ ਉਦਘਾਟਨ ਕਰਤਾ ਸਰਕਾਰ ਨੇ ਉੱਥੇ ਸੋਲਿਡ ਜਿਹੜਾ ਸੀਵਰੇਜ ਸਿਸਟਮ ਦਾ ਜਿਹੜਾ ਪੂਰਾ ਇੱਕ ਇਕੱਠਾ ਪ੍ਰੋਜੈਕਟ ਸੀ ਜਿਹਦੇ ਵਿੱਚ ਸੀਵਰੇਜ ਵੀ ਸੀ, ਵਾਟਰ ਸਪਲਾਈ ਵੀ ਸੀ, ਜਿਹੜੀਆਂ 4-5 ਆਈਟਮ ਸੀਗੀਆਂ, ਪਰ ਕੰਮ ਸ਼ੁਰੂ ਨਹੀਂ ਕੀਤਾ। ਕੰਮ ਸ਼ੁਰੂ ਨਾ ਕਰਨ ਕਰਕੇ ਜਨਤਾ ਨੇ ਬਹੁਤ ਵੱਡਾ ਵਿਦਰੋਹ ਕਰਾਇਆ ਔਰ ਉਸ ਏਰੀਏ ਦੇ ਵਿੱਚ ਬਿਲਕੁਲ ਲੋਕ ਨਿਰਾਸ਼ ਹੋ ਗਏ ਕਿ ਇੱਥੇ ਆ ਕੇ ਸਾਡੇ ਉਪ ਮੁੱਖ ਮੰਤਰੀ ਪੰਜਾਬ ਨੇ ਉਦਘਾਟਨ ਕੀਤਾ ਪਰ ਉਹਦੇ ਬਾਅਦ ਵੀ ਇੱਥੇ ਕੰਮ ਸ਼ੁਰੂ ਨਹੀਂ ਹੋਇਆ। ਬੜਾ ਮੰਦਭਾਗਾ ਜਨਤਾ 'ਚ ਇੱਕ ਸੁਣਿਆ ਗਿਆ ਜਿਹਦੇ ਕਰਕੇ ਜਨਤਾ ਨੇ ਉੱਥੋਂ ਬੁਰੀ ਤਰ੍ਹਾਂ ਸਾਨੂੰ ਨਕਾਰਿਆ ਜੀ। ਔਰ ਇਸੇ ਤਰ੍ਹਾਂ ਜਿਹੜਾ ਡੰਪ ਆ ਇਹਦੇ ਆਲੇ ਦੁਆਲੇ 40-50 ਹਜ਼ਾਰ ਲੋਕਾਂ ਦੀ ਰਿਹਾਇਸ਼ ਹੈ,
ਇਮੀਡੀਏਟਲੀ ਇਹਦੇ ਸਰਾਊਂਡਿੰਗ ਏਰੀਏ ਦੇ ਵਿੱਚ ਜਿੱਥੇ ਆ ਡੰਪ ਬਣਿਆ ਪਿਆ ਜੀ ਉਹਦੇ ਨਾਲ ਨਾਲ ਉਹਦੀ ਬਾਉਂਡਰੀ ਦੇ ਨਾਲ ਨਾਲ 40-50,000 ਲੋਕਾਂ ਦੀ ਰਿਹਾਇਸ਼ ਆ ਸਾਡੇ ਪਰਿਵਾਰ ਨੇ ਇੱਥੇ 6-7 ਇਲੈਕਸ਼ਨਾਂ ਅਸੀਂ ਜਿਤਾਈਆਂ ਨੇ ਚਾਹੇ ਉਹ ਵਿਧਾਨ ਸਭਾ ਦੀਆਂ ਹੋਣ ਚਾਹੇ ਉਹ ਮੈਂਬਰ ਪਾਰਲੀਮੈਂਟ ਦੀਆਂ ਹੋਣ ਚਾਹੇ ਉਹ ਕਾਉਂਸਲਰ ਦੀਆਂ ਹੋਣ ਔਰ ਇੰਨੀ ਵਾਰੀ ਜਨਤਾ ਨੇ ਵਿਸ਼ਵਾਸ ਪ੍ਰਗਟ ਕੀਤਾ ਪਰ ਹੁਣ ਉਹਨਾਂ ਦਾ ਵਿਸ਼ਵਾਸ ਵੀ ਡਗਮਗਾਇਆ ਕਿ ਇੰਨੀ ਵਾਰੀ ਸਰਕਾਰ ਨੇ ਇਹਨਾਂ ਨੂੰ ਇਹ ਬੁਲਾਰੀਆ ਪਰਿਵਾਰ ਨੇ ਇੰਨੀ ਵਾਰੀ ਵਿਸ਼ਵਾਸ ਦਵਾਇਆ ਪਰ ਹਜੇ ਤੱਕ ਸਰਕਾਰ ਨੇ ਬੁਲਾਰੀਆ ਪਰਿਵਾਰ ਦੀ ਗੱਲ ਨਹੀਂ ਸੁਣੀ ਇਸ ਕਰਕੇ ਸਾਨੂੰ ਇਹ ਝੰਡਾ ਚੁੱਕਣਾ ਪਿਆ ਇਹ ਸਾਰੇ ਜਿਹੜੇ ਕਾਰਨ ਨੇ ਇਹ ਸਾਰੇ ਕਾਰਨ ਇਕੱਠੇ ਹੋ ਕੇ ਜੇਟਲੀ ਸਾਹਿਬ ਦਾ ਜਿਹੜਾ ਮੇਰੇ ਹਲਕੇ ਚੋਂ ਪਿੱਛੜਨਾ ਇਹ ਬੜੇ ਵੱਡੇ ਕਾਰਨ ਨੇ ਪਰ ਇਹਦੇ ਨਾਲ ਨਾਲ ਹੋਰ ਵੀ ਬੜੇ ਵੱਡੇ ਕਾਰਨ ਨੇ ਜਿਹੜੇ ਜਨਤਾ ਨੂੰ ਪਤਾ ਨੇ ਔਰ ਮੈਂ ਉਹਨਾਂ ਚ ਜਾਣਾ ਨਹੀਂ ਚਾਹੁੰਦਾ ਜੀ ਬਿਲਕੁਲ ਬੁਲਾਰੇ ਸਾਹਿਬ ਇਲੈਕਸ਼ਨ ਜਿਹੜੀ ਹੈ ਨੇੜੇ ਆ ਰਹੀ ਹੈ 2017 ਦੀ ਕਿਤੇ ਇਹ ਤੇ ਨਹੀਂ ਜੇਤਲੀ ਸਾਹਿਬ ਦੇ ਜਿਹੜੇ ਇਲੈਕਸ਼ਨ ਦੇ ਨਤੀਜੇ ਨਿਕਲੇ ਤੁਹਾਡੇ ਹਲਕੇ ਚੋਂ ਉਹਦੇ ਡਰ ਤੋਂ ਜਾਂ ਉਹਦੇ ਉਹਦੇ ਤੋਂ ਮੈਂ ਕਹਿ ਲਓ ਤੁਸੀਂ ਕਿ ਉਹਦੇ ਤੋਂ ਸਿੱਖਿਆ ਲੈਂਦੇ ਹੋਏ ਤੁਸੀਂ ਇਹ ਜਿਹੜਾ ਅਭਿਆਨ ਹੈ ਇਹ ਅਰਲੀ ਸ਼ੁਰੂ ਕਰ ਦਿੱਤਾ ਦੇਖੋ ਜਦੋਂ ਕੋਈ ਐਸੋ ਜਿਹੇ ਮੁੱਦੇ ਲੈ ਕੇ ਅੱਗੇ ਵੱਧਦਾ ਇਨਸਾਨ ਜਦੋਂ ਐਸੋ ਜੀ ਭਾਵਨਾ ਨਾਲ ਅੱਗੇ ਵੱਧਦਾ ਇਨਸਾਨ ਤਾਂ ਇਹ ਸਾਰੀਆਂ ਇਲੈਕਸ਼ਨਾਂ ਜਿੱਤਣੀਆਂ ਐਮਐਲਏ ਦੀਆਂ ਵੋਟਾਂ ਲੜਨੀਆਂ ਐਮਪੀ ਦੀਆਂ ਵੋਟਾਂ ਲੜਨੀਆਂ ਇਹ ਸਾਰੀਆਂ ਛੋਟੀਆਂ ਹੋ ਜਾਂਦੀਆਂ ਨੇ ਜਿਹੜਾ ਝੰਡਾ ਲੈ ਕੇ ਮੈਂ ਅੱਜ ਨਿਕਲ ਪਿਆ ਇਹਦੇ ਨਤੀਜੇ ਕੀ ਹੋਣਗੇ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਬਹੁਤ ਸੱਚੇ ਪਾਤਸ਼ਾਹ ਕਾਮਯਾਬੀ ਦੇਵੇ ਔਰ ਹੋ ਸਕਦਾ ਕਿ ਮੇਰਾ ਸਿਆਸੀ ਭਵਿੱਖ ਵੀ ਖਤਰੇ ਵਿੱਚ ਪੈ ਜਾਵੇ ਇਹ ਕੋਈ ਇਹ ਕਿਸੇ ਵੀ ਚੀਜ਼ ਦੀ ਭਵਿੱਖਬਾਣੀ ਨਹੀਂ ਕਰ ਸਕਦੇ ਇਹ ਸੱਚੇ ਪਾਤਸ਼ਾਹ ਨੇ ਫਰਮਾਇਆ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਠ ਪੁਰਜਾ ਪੁਰਜਾ ਕੱਟ ਮਰੇ ਕਭੀ ਨਾ ਛਾਡੇ ਖੇਤ ਔਰ ਮੈਂ ਜਿਹੜੇ ਮੁੱਦੇ ਲੈ ਕੇ ਅੱਗੇ ਵਧਿਆ ਇਹ ਲੋਕ ਹਿੱਤ ਦੇ ਮੁੱਦੇ ਨੇ ਸਾਡੇ ਧਰਮ ਦੇ ਮੁੱਦੇ ਨੇ ਸਾਡੀ ਆਸਥਾ ਦੇ ਮੁੱਦੇ ਨੇ ਔਰ ਇਹਦੇ ਨਤੀਜੇ ਜੋ ਵੀ ਨਿਕਲਣ ਮੈਂ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਲਈ ਤਿਆਰ ਹਾਂ ਜੀ ਜੀ ਬੁਲਾਰੀ ਸਾਹਿਬ ਉੱਧਰ ਜੇ ਦੂਜੇ ਪਾਸੇ ਵੇਖਿਆ ਜਾਵੇ ਅੰਮ੍ਰਿਤਸਰ ਦੇ ਵਿੱਚ ਸਾਈਡ ਬਾਏ ਸਾਈਡ ਦੋ ਤਰ੍ਹਾਂ ਦੀ ਹਲਚਲ ਚੱਲ ਰਹੀ ਹੈ ਤੇ ਚੱਲ ਮੁੱਦਾ ਸੇਮ ਹੈ ਅੰਮ੍ਰਿਤਸਰ ਦਾ ਵਿਕਾਸ ਇੱਕ ਪਾਸੇ ਤੁਸੀਂ ਇਸ ਚੀਜ਼ ਨੂੰ ਲੈ ਕੇ ਧਰਨੇ ਤੇ ਬੈਠੇ ਹੋ ਇੱਕ ਪਾਸੇ ਮਿਸਿਸ ਸਿੱਧੂ ਧਰਨੇ ਤੇ ਬੈਠੇ ਨੇ ਤੇ ਲਗਭਗ ਜਿਹੜਾ ਮੋਟਿਵ ਹੈ ਉਹ ਸੇਮ ਆ ਤੁਸੀਂ ਉਹ ਉਹਨਾਂ ਨੂੰ ਸਪੋਰਟ ਕਰੋਗੇ ਕਿ ਉਹ ਵੀ ਜਿਹੜੇ ਮੋਟਿਵਲੀ ਬੈਠੇ ਨੇ ਉਹ ਉਹਨਾਂ ਦੀ ਸਪੋਰਟ ਤੇ ਤੁਸੀਂ ਹੈਗੇ ਜੇ ਨਾਲ ਉਹਨਾਂ ਦੇ ਰਲ ਮਿਲ ਕੇ ਜੇ ਕੁਛ ਕੀਤਾ ਜਾ ਸਕਦਾ ਹੋਵੇ ਵੇਖੋ ਜਿਹੜਾ ਵੀ ਕੋਈ ਇਨਸਾਨ ਜੀ ਅੰਮ੍ਰਿਤਸਰ ਸਾਹਿਬ ਦੀ ਤਰੱਕੀ ਨੂੰ ਲੈ ਕੇ ਆਪਣੀ ਆਵਾਜ਼ ਬੁਲੰਦ ਕਰਦਾ ਮੈਂ ਉਸ ਇਨਸਾਨ ਦੇ ਨਾਲ ਹਾਂ ਚਾਹੇ ਉਹ ਕੋਈ ਵੀ ਹੋਵੇ ਉਹਦੀ ਕੌਜ਼ ਠੀਕ ਹੋਏਗੀ ਤਾਂ ਬੁਲਾਰੀਆ ਉਹਦੇ ਨਾਲ ਖੜਾ ਹੋਊਗਾ ਬਗੈਰ ਕਿਸੇ ਡਰ ਤੋਂ ਬਗੈਰ ਕਿਸੇ ਭੇਦਭਾਵ ਤੋਂ ਬਗੈਰ ਕਿਸੇ ਪਾਰਟੀ ਐਫੀਲੀਏਸ਼ਨ ਤੋਂ ਬਹੁਤ ਵਧੀਆ ਬੁਲਾਰੇ ਸਾਹਿਬ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਬਗਾਵਤ ਦੀ ਆਪਾਂ ਆਪਣੀ ਪਾਰਟੀ ਦੇ ਖਿਲਾਫ ਜੇਕਰ ਵੇਖਿਆ ਜਾਵੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਬਹੁਤ ਸਾਰੇ ਲੋਕਾਂ ਨੇ ਸਿਆਸਤ ਕੀਤੀ ਹੈ ਪਰ ਆਪਣੀ ਪਾਰਟੀ ਦੇ ਖਿਲਾਫ ਬਗਾਵਤ ਬਹੁਤ ਘੱਟ ਲੋਕਾਂ ਨੇ ਕੀਤੀ ਹੈ ਉਹਨਾਂ ਦੇ ਵਿੱਚੋਂ ਤੁਸੀਂ ਇੱਕ ਨਿਕਲ ਕੇ ਸਾਹਮਣੇ ਆਇਓ ਇਸ ਕਰਕੇ ਤੁਹਾਡੇ ਨਾਲ ਇਹ ਸਵਾਲ ਵੀ ਕਰਨਾ ਜਿਹੜਾ ਉਹ ਜ਼ਰੂਰੀ ਬਣਦਾ ਕਿ ਜਿਹੜੇ ਦੂਜੇ ਵਿਧਾਇਕ ਨੇ ਜੀ ਬੁਲਾਰੇ ਸਾਹਿਬ ਜਿਹੜੇ ਦੂਜੇ ਵਿਧਾਇਕ ਨੇ ਇਸ ਟਾਈਮ ਜਿਹੜੇ ਅਕਾਲੀ ਦਲ ਦੇ ਵਿੱਚ ਮੈਂ ਕਹੂੰਗਾ ਸਿਰਫ ਤੇ ਸਿਰਫ ਇੱਕ ਅੰਮ੍ਰਿਤਸਰ ਦਾ ਹੀ ਮੁੱਦਾ ਨਹੀਂ ਗਾ ਸਾਰੇ ਦੇ ਸਾਰੇ ਪੰਜਾਬ ਦਾ ਸਾਰੇ ਦੇ ਸਾਰੇ ਸ਼ਹਿਰਾਂ ਦੇ ਇਹ ਰਲਦੇ ਮਿਲਦੇ ਮੁੱਦੇ ਨੇ ਤੁਹਾਨੂੰ ਕੀ ਲੱਗਦਾ ਦੂਜੇ ਵਿਧਾਇਕਾਂ ਨੂੰ ਵੀ ਇੱਦਾਂ ਦੇ ਸਟੈਪ ਚੁੱਕਣੇ ਚਾਹੀਦੇ ਤਾਂ ਕਿ ਪੰਜਾਬ ਦਾ ਵਿਕਾਸ ਹੋ ਸਕੇ ਪੰਜਾਬ ਦੇ ਵਿੱਚੋਂ ਗੰਦਗੀ ਖਤਮ ਹੋ ਸਕੇ ਦੇਖੋ ਰਣਜੋਤ ਜੀ ਦੂਜੇ ਵਿਧਾਇਕ ਕੀ ਕਰਦੇ ਕੀ ਨਹੀਂ ਕਰਦੇ ਮੈਂ ਇਹਦੇ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਜੀ ਪਰ ਗੱਲ ਹੈ ਕਿ ਜੇ ਤੁਸੀਂ ਲੋਕਾਂ ਦੇ ਮੁੱਦੇ ਨਹੀਂ ਚੁੱਕੋਗੇ ਲੋਕਾਂ ਦੀ ਗੱਲ ਨਹੀਂ ਕਰੋਗੇ ਲੋਕ ਰਾਜ ਨੇ ਸਾਨੂੰ ਬਣਾਇਆ ਲੋਕ ਰਾਜ ਨੇ ਮੈਨੂੰ ਬਣਾਇਆ ਔਰ ਬਾਕੀਆਂ ਨੂੰ ਵੀ ਲੋਕ ਰਾਜ ਨੇ ਬਣਾਇਆ ਜੇ ਅਸੀਂ ਲੋਕਾਂ ਤੋਂ ਹੱਟ ਜਾਵਾਂਗੇ ਜੇ ਲੋਕਾਂ ਤੋਂ ਬੇਮੁੱਖ ਹੋ ਜਾਵਾਂਗੇ ਜੇ ਅਸੀਂ ਆਪਣੀ ਲੋਕਾਂ ਦੀ ਗੱਲ ਨਹੀਂ ਕਰਾਂਗੇ ਤਾਂ ਬਿਲਕੁਲ ਆਉਣ ਵਾਲਾ ਟਾਈਮ ਇਹਦੇ ਸੰਕੇਤ ਦੇ ਰਿਹਾ ਕਿ ਆਪਾਂ ਖਤਮ ਹੋ ਜਾਵਾਂਗੇ ਸਾਨੂੰ ਜਾਗਣਾ ਪਏਗਾ ਸਾਨੂੰ ਅੱਖਾਂ ਖੋਲਣੀਆਂ ਪੈਣੀਆਂ ਸਾਨੂੰ ਪਾਰਟੀ ਨੂੰ ਇਹ ਦੱਸਣਾ ਪਏਗਾ ਅਹਿਸਾਸ ਕਰਾਉਣਾ ਪਏਗਾ ਕਿ ਅਸੀਂ ਲੋਕਾਂ ਦੇ ਬਣਾਏ ਹਾਂ ਔਰ ਤਗੜੇ ਹੋ ਕੇ ਲੋਕਾਂ ਦੇ ਮੁੱਦੇ ਚੁੱਕੀਏ ਲੋਕਾਂ ਦੀ ਮਦਦ ਕਰੀਏ ਲੋਕਾਂ ਦੇ ਕੰਮ ਕਰਾਈਏ ਆਮ ਜਨਤਾ ਦੇ ਨਾਲ ਜੁੜੀਏ ਇਹ ਬੜਾ ਜ਼ਰੂਰੀ ਆ ਬਿਲਕੁਲ ਬੁਲਾਰੀਆ ਸਾਹਿਬ ਸਾਨੂੰ ਇਸ ਚੀਜ਼ ਦਾ ਮਾਣ ਵੀ ਆ ਐਨ ਆਰ ਆਈ ਭਾਈਚਾਰੇ ਨੂੰ ਕਿ ਸਾਡੇ ਜਿਹੜੇ ਯੰਗ ਲੀਡਰ ਨੇ ਉਹਨਾਂ ਦੀ ਸੋਚ ਇਦਾਂ ਦੀ ਜੀ ਮੈਂ ਇੱਕ ਗੱਲ ਹੋਰ ਰਣਜੋਤ ਜੀ ਸਪਸ਼ਟ ਕਰਨਾ ਚਾਹੁੰਦਾ ਕਿ ਮੇਰੀ ਇਸ ਲੜਾਈ ਨੂੰ ਬਗਾਵਤ ਦੇ ਨਾਲ ਜੋੜ ਕੇ ਨਾ ਦੇਖਿਆ ਜਾਏ ਜੇ ਸ੍ਰੀ ਅੰਮ੍ਰਿਤਸਰ ਸਾਹਿਬ ਗੱਲ ਕਰਨਾ ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਬਹਾਲ ਰੱਖਣਾ ਜੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਗੁਰਦੁਆਰੇ ਦੀ ਪਵਿੱਤਰਤਾ ਨੂੰ ਬਹਾਲ ਰੱਖਣਾ ਜੇ ਸ੍ਰੀ ਦੁਰਗਿਆਨਾ ਮੰਦਿਰ ਦੀ ਪਵਿੱਤਰਤਾ ਨੂੰ ਬਹਾਲ ਰੱਖਣਾ ਜੇ ਜਲਿਆਂਵਾਲਾ ਬਾਗ ਦੀ ਪਵਿੱਤਰਤਾ ਨੂੰ ਬਹਾਲ ਰੱਖਣਾ ਬਗਾਵਤ ਹੈ ਤਾਂ ਮੈਂ ਸਮਝਦਾ ਕਿ ਇਹ ਬੜੀ ਮੰਦਭਾਗੀ ਗੱਲ ਹੋਏਗੀ
ਬਿਲਕੁਲ ਬੁਲਾਰੇ ਸਾਹਿਬ, ਮੈਂ ਉਸੇ ਪੁਆਇੰਟ ਵੱਲ ਨੂੰ ਆ ਰਿਹਾ ਸਾਂ ਕਿ ਲੜਾਈ ਦੀ ਤੁਸੀਂ ਗੱਲ ਕੀਤੀ ਹੈ, ਆਪਣੇ ਜਿਹੜਾ ਸ਼ਹਿਰ ਆ ਉਹਦੀ ਗੰਦਗੀ ਨੂੰ ਕੱਢਣ ਦੀ ਤੁਸੀਂ ਗੱਲ ਕੀਤੀ ਹੈ ਕਿ ਇਹ ਜਿਹੜੀ ਲੜਾਈ ਹੈ, ਚਲੋ ਇਹਨੂੰ ਫਿਲਹਾਲ ਹਾਲੇ ਤੱਕ ਇਹਨੂੰ ਸਰਕਾਰ ਦੇ ਆਪਣੀ ਸਰਕਾਰ ਦੇ ਖਿਲਾਫ਼ ਬਗਾਵਤ ਦਾ ਇੱਕ ਨਾਂ ਦਿੱਤਾ ਜਾ ਰਿਹਾ, ਇੱਕ ਲੜਾਈ ਆਪਾਂ ਕਹਿ ਲਈਏ, ਇਹ ਜਿਹੜੀ ਲੜਾਈ ਤੁਸੀਂ ਲੜ ਰਹੇ ਹੋ, ਕਿਉਂਕਿ ਆਮ ਲੋਕਾਂ ਦੇ ਵਿੱਚ, ਬੋਲਚਾਲ ਦੇ ਵਿੱਚ, ਪਿਛਲੇ ਦਿਨੀ ਖ਼ਬਰਾਂ ਦੇ ਵਿੱਚ ਮੀਡੀਆ ਨੇ ਕਾਫ਼ੀ ਇਹ ਚੀਜ਼ਾਂ ਉਛਾਲੀਆਂ ਕਿ ਸ਼ਾਇਦ ਇੰਦਰਬੀਰ ਸਿੰਘ ਬੁਲਾਰੀਆ ਕਾਂਗਰਸ ਦੇ ਵੱਲ ਜਾ ਰਹੇ ਨੇ, ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹੂੰਗਾ ਕਿ ਇਹ ਜਿਹੜੀ ਤੁਹਾਡੀ ਲੜਾਈ ਆ, ਇਹ ਅਕਾਲੀ ਦਲ ਦੇ ਵਿੱਚ ਰਹਿ ਕੇ ਲੜੀ ਜਾ ਰਹੀ ਆ, ਜਾਂ ਇੱਦਾਂ ਦਾ ਵੀ ਕੁਛ ਹੈਗਾ ਜੋ ਮੀਡੀਆ ਦੇ ਦੁਆਰਾ ਪਿਛਲੇ ਦਿਨੀ ਉਛਾਲਿਆ ਗਿਆ? ਬਿਲਕੁਲ 100% ਪਾਰਟੀ ਦੇ ਵਿੱਚ ਰਹਿ ਕੇ ਆ। ਮੈਂ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਰਣਜੋਤ ਜੀ ਕਿ ਲੜਾਈ ਲੜਦੇ ਹੋਏ ਸ਼ਹਾਦਤ ਦਾ ਜਾਮ ਪੀਣਾ ਪੈ ਜੇ ਉਹ ਮਨਜ਼ੂਰ ਆ। ਕਮਜ਼ੋਰ ਮੈਂ ਨਹੀਂ, ਬੁਜ਼ਦਿਲ ਮੈਂ ਨਹੀਂ, ਆਤਮ ਹੱਤਿਆ ਮੈਂ ਨਹੀਂ ਕਰਾਂਗਾ। ਬਹੁਤ ਵਧੀਆ ਬੁਲਾਰੇ ਸਾਹਿਬ, ਤੁਹਾਡੇ ਜਿਹੜੇ ਹੌਸਲੇ ਨੇ ਉਹ ਬੁਲੰਦ ਨੇ, ਅਤੇ ਤੁਹਾਡਾ ਜਿਹੜਾ ਕੌਜ਼ ਹੈ ਉਹ ਬਿਲਕੁਲ ਇੱਕ ਬੜਾ ਵਧੀਆ, ਇੱਕ ਸਾਰਥਕ ਮਨੋਰਥ ਤੁਹਾਡਾ ਬੜਾ ਵਧੀਆ, ਅਤੇ ਮਹਾਰਾਜ ਆਪ ਉਹਨਾਂ ਦੀ ਸੁਣਦੇ ਨੇ ਜਿਹੜੇ ਇਸ ਸੱਚਾਈ ਦੇ ਰਾਹ 'ਤੇ ਚੱਲਦੇ ਨੇ। ਬੁਲਾਰੇ ਸਾਹਿਬ, ਮੈਂ ਅਗਲਾ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੂੰਗਾ। ਕੈਪਟਨ ਕਵਲਜੀਤ ਸਿੰਘ, ਤੁਹਾਡੇ ਜਿੱਦਾਂ ਦੀ ਤੁਹਾਡੀ ਸ਼ਖਸੀਅਤ ਨਿਕਲ ਕੇ ਸਾਹਮਣੇ ਆਈ ਹੈ, ਇੱਕ ਟਾਈਮ 'ਤੇ ਉਹ ਇੱਦਾਂ ਖੁੱਲ੍ਹ ਕੇ ਇੱਦਾਂ ਬੇਬਾਕ ਜਿਹੜੇ ਉਹਨਾਂ ਦੇ ਬਿਆਨ ਸੀਗੇ ਉਹ ਆਉਂਦੇ ਹੁੰਦੇ ਸੀ, ਉਹਨਾਂ ਤੋਂ ਬਾਅਦ ਜੇਕਰ ਵੇਖਿਆ ਜਾਵੇ ਤਾਂ ਤੁਹਾਡੀ ਆਵਾਜ਼ ਕਾਫ਼ੀ ਹੱਦ ਤੱਕ ਮੈਂ ਕਹੂੰਗਾ ਕਿ ਉਸ ਕੈਟੇਗਰੀ ਦੇ ਵਿੱਚ ਜਾ ਕੇ ਨਾਲ ਸਿਮਲਰ ਹੋਈ ਹੈ, ਉਹਦੇ ਪਿੱਛੇ ਕੋਈ ਖਾਸ ਰੀਜ਼ਨ? ਬਹੁਤ ਘੱਟ ਸਿਆਸਤਦਾਨ ਇੱਦਾਂ ਦੇ ਮਿਲੇ ਨੇ ਸਾਡੇ ਪੰਜਾਬ ਨੂੰ ਜਿਹੜੇ ਆਪਣੇ ਹੀ ਸਰਕਾਰ ਦੇ ਵਿੱਚ ਰਹਿ ਕੇ ਆਪਣੀ ਸਰਕਾਰ ਦੇ ਖਿਲਾਫ਼ ਆਵਾਜ਼ ਉਠਾਉਣ, ਅਤੇ ਉਹਨਾਂ ਦੇ ਵਿੱਚੋਂ ਤੁਸੀਂ ਇੱਕ ਹੋ, ਉਹਦੇ ਬਾਰੇ ਕੁਛ ਕਹਿਣਾ ਚਾਹੋਗੇ? ਕਿਉਂਕਿ ਕੋਈ ਨੋਰਮਲੀ ਆਪਣੀ ਸਰਕਾਰ ਦੇ ਖਿਲਾਫ਼ ਨਹੀਂ ਬੋਲਦਾ। ਵੇਖੋ, ਕੈਪਟਨ ਕਵਲਜੀਤ ਸਿੰਘ ਜੀ ਦਾ ਮੈਂ ਬਹੁਤ ਆਦਰ ਮਾਨ ਸਤਿਕਾਰ ਕਰਦਾ, ਉਹ ਅੱਜ ਸਾਡੇ ਵਿੱਚ ਨਹੀਂ ਰਹੇ, ਔਰ ਹਮੇਸ਼ਾ ਉਹਨਾਂ ਨੇ ਵੀ ਹੱਕ ਸੱਚ ਦੀ ਲੜਾਈ ਲੜੀ ਸੀ। ਬੜੇ ਬੇਬਾਕ ਲੀਡਰ ਸਨ, ਬੜੀ ਚੜ੍ਹਦੀ ਕਲਾ 'ਚ ਰਹਿਣ ਵਾਲੇ ਸਨ, ਔਰ ਹਮੇਸ਼ਾ ਉਹਨਾਂ ਨੇ ਵੀ ਮੁੱਦੇ ਚੁੱਕੇ ਔਰ ਉਹਨਾਂ ਨੂੰ ਸਿਰੇ ਲਾਇਆ ਜੀ। ਮੈਂ ਅੱਜ ਜੇ ਤੁਸੀਂ ਇਹ ਕਹਿੰਦੇ ਹੋ ਕਿ ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਿਹਾ, ਤੇ ਮੈਂ ਸਮਝਦਾ ਕਿ ਮੇਰੀ ਇਹ ਖੁਸ਼ਕਿਸਮਤੀ ਆ। ਨਾ ਉਹਨਾਂ 'ਚ ਡਰ ਸੀ, ਨਾ ਮੇਰੇ 'ਚ ਡਰ ਆ, ਔਰ ਨਾ ਕਦੇ ਡਰ ਆਏਗਾ। ਔਰ ਮੈਂ ਪਹਿਲੇ ਵੀ ਸਪਸ਼ਟ ਕੀਤਾ ਕਿ ਕੋਈ ਕੁਰਬਾਨੀ ਵੀ ਦੇਣੀ ਪਊਗੀ ਤਾਂ ਇੰਦਰਬੀਰ ਬੁਲਾਰੀਆ ਤਿਆਰ ਆ, ਪਰ ਇਹਨਾਂ ਮੁੱਦਿਆਂ ਨੂੰ ਲੌਜੀਕਲ ਕੰਕਲੂਜਨ ਤੱਕ ਲੈ ਕੇ ਜਾਣਾ, ਇਹਨਾਂ ਦੇ ਹੱਲ ਕੱਢਣੇ, ਇਹ ਅਸੂਲ ਨਾਲ ਕੋਈ ਕੰਪਰੋਮਾਈਜ਼ ਇੰਦਰਬੀਰ ਬੁਲਾਰੀਆ ਨਹੀਂ ਕਰੇਗਾ। ਜੇ ਕਿਤੇ ਅੱਗੇ ਕੰਪਰੋਮਾਈਜ਼ ਦੀ ਗੱਲ ਆਉਂਦੀ ਵੀ ਆ ਤਾਂ ਪਹਿਲਾਂ ਇਹ ਮੁੱਦਿਆਂ ਦੇ ਹੱਲ ਕੱਢੇ ਜਾਣਗੇ, ਕਢਾਏ ਜਾਣਗੇ, ਤਾਂ ਹੀ ਕੰਪਰੋਮਾਈਜ਼ ਕੀਤਾ ਜਾਏਗਾ ਜੀ। ਜੀ ਬੁਲਾਰੇ ਸਾਹਿਬ, ਅਗਲਾ ਸਵਾਲ ਮੈਂ ਤੁਹਾਡੇ ਨਾਲ ਇਹ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਹਲਕੇ ਦੀ ਲੜਾਈ ਲੜ ਰਹੇ ਜੇ, ਇਸ ਟਾਈਮ ਜੇਕਰ ਕੱਲ੍ਹ ਨੂੰ ਮੰਨ ਲਓ ਟਿਕਟ ਦੀ ਤੁਸੀਂ ਗੱਲ ਕੀਤੀ ਹੈ ਕਿ ਮੈਨੂੰ ਟਿਕਟ ਅੱਗੇ ਮਿਲੇ ਜਾਂ ਨਾ ਮਿਲੇ, ਮੇਰੀ ਲੜਾਈ ਜਿਹੜੀ ਆ ਉਹ ਇਸੇ ਤਰ੍ਹਾਂ ਜਾਰੀ ਰਹੂਗੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਡੇ ਹਲਕੇ ਦੇ ਲੋਕ ਤੁਹਾਨੂੰ ਕੀ ਲੱਗਦਾ, ਬੁਲਾਰੀਆ ਸਾਹਿਬ ਦੇ ਨਾਲ ਨੇ ਜਾਂ ਅਕਾਲੀ ਦਲ ਦੇ? ਦੇਖੋ, ਮੈਂ ਹਲਕੇ ਦੇ ਲੋਕਾਂ ਦੀ ਲੜਾਈ ਲੜ ਰਿਹਾ ਜੀ, ਔਰ ਇਹ ਗੱਲ ਸਪਸ਼ਟ ਹੈ ਕਿ ਜਿਹੜਾ ਜਿਹਦੀ ਲੜਾਈ ਲੜਦਾ ਲੋਕ ਉਹਦੇ ਨਾਲ ਹੁੰਦੇ ਨੇ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ ਜੀ। ਲੋਕ ਅੱਜ ਦੀ ਡੇਟ ਦੇ ਵਿੱਚ ਲੋਕ ਵਿਕਾਸ ਚਾਹੁੰਦੇ ਨੇ, ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਇਸ ਟਾਈਮ ਧਰਨੇ ਦੇ ਉੱਤੇ ਬੈਠੇ ਜੇ, ਉਹ ਜੇਕਰ ਹੱਲ ਹੁੰਦੇ ਨੇ ਤਾਂ ਅਫਕੋਰਸ ਲੋਕ ਤੁਹਾਡੇ ਨਾਲ ਨੇ, ਕਿਉਂਕਿ ਪਿਛਲੇ ਕਾਫ਼ੀ ਸਮੇਂ ਤੋਂ ਲੋਕਾਂ ਨੇ ਅਕਾਲੀ ਦਲ ਦੇ ਨਾਲ ਰਹਿ ਕੇ ਵੇਖ ਲਿਆ, ਉਸ ਟਾਈਮ ਦੇ ਉੱਤੇ ਜਿਹੜਾ ਵਿਕਾਸ ਹੈ ਉਹ ਨਹੀਂ ਹੋ ਸਕਿਆ, ਹੁਣ ਜੇ ਤੁਸੀਂ ਇਸ ਚੀਜ਼ ਦਾ ਬੀੜਾ ਉਠਾਇਆ ਵਾ ਤਾਂ ਤੁਹਾਡੇ ਨਾਲ ਲੋਕਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਣਾ ਚਾਹੀਦਾ, ਅਤੇ ਹੋ ਵੀ ਰਹੇ ਨੇ, ਜਿੱਦਾਂ ਅੰਮ੍ਰਿਤਸਰ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ, ਕਾਫ਼ੀ ਲੋਕ ਤੁਹਾਡੇ ਸਮਰਥਨ ਦੇ ਵਿੱਚ ਸਾਹਮਣੇ ਆ ਰਹੇ ਨੇ। ਬੁਲਾਰੀ ਸਾਹਿਬ, ਮੈਂ ਜਾਂਦੇ ਜਾਂਦੇ ਲਾਸਟ ਸਵਾਲ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਇਸ ਜਿਹੜਾ ਮੁੱਦਾ ਵਾ ਹੁਣ ਤੱਕ ਤੁਸੀਂ ਜਿੱਥੋਂ ਤੱਕ ਇਹ ਮੁਹਿੰਮ ਖਿੱਚ ਕੇ ਲੈ ਕੇ ਆਏ ਜੇ, ਇਹਦੇ ਉੱਤੇ ਸਾਡੀ ਮੌਜੂਦਾ ਸਰਕਾਰ ਦਾ ਕੀ ਰਿਐਕਸ਼ਨ ਆ? ਹਾਲੇ ਤੱਕ ਜਿਹੜਾ ਪ੍ਰੋਪਰ ਇਹਦਾ ਹੱਲ ਕਿਤੇ ਦਿਖਾਈ ਦੇ ਰਿਹਾ ਵਾ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੰਕੇਤ ਤੁਹਾਨੂੰ ਦਿਖਾਈ ਦਿੱਤੇ ਨੇ? ਹਜੇ ਤੱਕ ਮੇਰੇ ਨਾਲ ਕੋਈ ਵੀ ਕਮਿਊਨੀਕੇਸ਼ਨ ਚੈਨਲ ਨਹੀਂ ਖੋਲਿਆ ਗਿਆ, ਹਜੇ ਤੱਕ ਕੋਈ ਵੀ ਗੱਲ ਇਹਦੇ ਬਾਰੇ ਨਹੀਂ ਕੀਤੀ, ਪਰ ਮੈਨੂੰ ਵਿਸ਼ਵਾਸ ਆ ਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਸਰਕਾਰ ਹੈ, ਔਰ ਸਾਡੇ ਮਾਣਯੋਗ ਸਤਿਕਾਰਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਬਹੁਤ ਹੀ ਸੂਝਬੂਝ ਰੱਖਣ ਵਾਲੇ ਪੰਥ ਰਤਨ, ਔਰ ਮੈਂ ਸਮਝਦਾ ਫਕਰੇ ਕੌਮ, ਜਿਨ੍ਹਾਂ ਨੂੰ ਇਹੋ ਜਿਹੇ ਵੱਡੇ ਵੱਡੇ ਮਾਨ ਸਤਿਕਾਰ ਮਿਲੇ ਹੋਣ, ਔਰ ਉਹ ਕਦੀ ਵੀ ਇਹਨਾਂ ਮੁੱਦਿਆਂ ਦੀ ਅਣਦੇਖੀ ਨਹੀਂ ਕਰਨਗੇ, ਔਰ ਉਹ ਜ਼ਰੂਰ ਇਸ ਗੱਲ ਦੇ ਉੱਤੇ ਇਸ ਗੱਲ ਨੂੰ ਵਿਚਾਰਨਗੇ, ਬੁੱਧੀਜੀਵੀਆਂ ਨੂੰ ਇਕੱਠਾ ਕਰਕੇ ਇਸ ਗੱਲ ਨੂੰ ਲੌਜੀਕਲ ਕੰਕਲੂਜਨ ਤੱਕ ਜ਼ਰੂਰ ਲੈ ਕੇ ਜਾਣਗੇ।
ਜੀ ਬੁਲਾਰੇ ਸਾਹਿਬ ਇੱਕ ਲਾਸਟ ਸਵਾਲ ਕਹਿੰਦੇ ਨੇ ਅਕਾਲੀ ਦਲ ਪਿਛਲੇ ਦਿਨੀ ਕਾਫੀ ਲੋਕਾਂ ਦੇ ਵਿੱਚ ਚਰਚਾ ਰਿਹਾ ਕਿ ਅਕਾਲੀ ਦਲ ਦੇ ਵੱਲੋਂ ਬੁਲਾਰੀਆ ਸਾਹਿਬ ਨੂੰ ਅਵੋਇਡ ਕੀਤਾ ਜਾ ਰਿਹਾ ਤੇ ਬੁਲਾਰੀਆ ਸਾਹਿਬ ਵੱਲੋਂ ਅਕਾਲੀ ਦਲ ਦੇ ਵਰਕਰਾਂ ਨੂੰ ਇਹਦੇ ਵਿੱਚ ਕਿੰਨੀ ਕੁ ਸੱਚਾਈ ਕਿਉਂਕਿ ਪਿਛਲੇ ਦਿਨੀ ਜਦੋਂ ਸੁਖਬੀਰ ਸਿੰਘ ਬਾਦਲ ਜਦੋਂ ਆਏ ਅੰਮ੍ਰਿਤਸਰ ਉਦੋਂ ਵੀ ਸ਼ਾਇਦ ਤੁਸੀਂ ਅਲੋਪ ਰਹੇ ਤੇ ਉਹਨਾਂ ਚੀਜ਼ਾਂ ਤੋਂ ਜਿਹੜੇ ਸੰਕੇਤ ਮਿਲੇ ਉਹਨਾਂ ਦੇ ਬਿਹਾਫ ਤੇ ਲੋਕਾਂ ਨੇ ਦੇ ਵਿੱਚ ਆਮ ਇਹ ਚਰਚਾ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਮੈਂ ਤੇ ਆਵਾਜ਼ ਬੁਲੰਦ ਕੀਤੀ ਸੀਗੀ ਮੈਂ ਤੁਹਾਨੂੰ ਇਹ ਵੀ ਸਪਸ਼ਟ ਕੀਤਾ ਕਿ ਮੈਂ ਅਕਾਲੀ ਵਰਕਰਾਂ ਤੋਂ ਬੇਮੁੱਖ ਰਿਹਾ ਜਾਂ ਮੈਂ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਮੇਲਜੋਲ ਨਹੀਂ ਰੱਖਿਆ ਜੇ ਇਹ ਗੱਲ ਕੋਈ ਕਹਿੰਦਾ ਤੇ ਬੜਾ ਹੀ ਵੱਡਾ ਨਲਾਇਕ ਬੰਦਾ ਹੈ ਜੀ ਮੈਂ ਤੁਹਾਨੂੰ ਵੀਡੀਓ ਕਾਲ ਦਾਂਗਾ ਵਟਸਐਪ ਕਰਕੇ ਤੁਸੀਂ ਉਹ ਵੀਡੀਓ ਵੇਖ ਲੈਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਕਿਸ ਤਰ੍ਹਾਂ ਮੇਰੇ ਉੱਤੇ ਮੇਰੀ ਮੇਰੀ ਪ੍ਰਸ਼ੰਸਾ ਕਰ ਰਹੇ ਨੇ ਉਹ ਵੀਡੀਓ ਦੇ ਵਿੱਚ ਤੁਸੀਂ ਆਪ ਸੁਣਿਓ ਕਿ ਉਹਨਾਂ ਦੀ ਜ਼ਬਾਨੀ ਕੀ ਹੈ ਕਿ ਮੈਂ ਕਿੱਦਾਂ ਲੋਕਾਂ ਦੇ ਮੁੱਦੇ ਚੁੱਕਦਾ ਔਰ ਲੋਕਾਂ ਦੇ ਨਾਲ ਰਹਿੰਦਾ ਔਰ ਚੱਟਾਨ ਵਾਂਗ ਲੋਕਾਂ ਦੇ ਨਾਲ ਖੜਾ ਰਹਿੰਦਾ ਤੁਸੀਂ ਉਹ ਵੀਡੀਓ ਤੁਹਾਨੂੰ ਮੈਂ ਵਟਸਐਪ ਕਰ ਦਾਂਗਾ ਤੁਸੀਂ ਆਪਣੇ ਸਰੋਤਿਆਂ ਨੂੰ ਵੀ ਉਹਨੂੰ ਵਾਇਰਲ ਕਰ ਦਿਓ ਇਹ ਸਾਰੀ ਗੱਲ ਇਸ ਚੀਜ਼ ਤੋਂ ਸਪਸ਼ਟ ਹੋ ਜਾਏਗੀ ਕਿ ਬੁਲਾਰੀਆਂ ਲੋਕਾਂ ਦੇ ਨਾਲ ਖੜਿਆ ਕਿ ਨਹੀਂ ਖੜਿਆ ਬਿਲਕੁਲ ਬੁਲਾਰੇ ਸਾਹਿਬ ਤੁਸੀਂ ਜਿਹੜੇ ਵੀ ਮਟੀਰੀਅਲ ਨੇ ਜਿਹੜੇ ਵੀ ਲੋਕਾਂ ਦੇ ਵਿੱਚ ਇਸ ਟਾਈਮ ਮੈਂ ਕਹੂੰਗਾ ਥੋੜ੍ਹੀ ਜਿਹੀ ਕਿਸੇ ਵੀ ਕਿਸਮ ਦੀ ਕੋਈ ਗਲਤ ਫਹਿਮੀ ਆ ਉਹ ਦੂਰ ਕਰਨ ਦੇ ਲਈ ਆਪਾਂ ਜ਼ਰੂਰ ਜਿੰਨੀ ਵੀ ਮਦਦ ਹੋ ਸਕੇ ਜਿੰਨੇ ਵੀ ਸਾਡੇ NRI ਭਾਈਚਾਰੇ ਨੂੰ ਆਪਾਂ ਰੂਬਰੂ ਕਰ ਸਕੀਏ ਇਹਨਾਂ ਸੱਚਾਈਆਂ ਤੋਂ ਸਾਡੀ ਪੂਰੀ ਕੋਸ਼ਿਸ਼ ਰਹੇਗੀ ਅਤੇ ਜਾਂਦੇ ਜਾਂਦੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰੂੰਗਾ ਕਿ ਤੁਸੀਂ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਸਾਡੇ NRI ਵੀਰਾਂ ਭਰਾਵਾਂ ਦੇ ਨਾਲ ਸਾਂਝ ਪਾਈ ਅਤੇ ਉਹਨਾਂ ਨੂੰ ਸੱਚਾਈ ਦੇ ਬਾਰੇ ਦੱਸਿਆ ਜਿਹੜੀ ਵੀ ਲੜਾਈ ਤੁਸੀਂ ਲੜ ਰਹੇ ਜੇ ਬੜਾ ਵਧੀਆ ਤੁਹਾਡਾ ਕੌਜ਼ ਬਹੁਤ ਵਧੀਆ ਵਾ ਅੰਮ੍ਰਿਤਸਰ ਦੀ ਇੱਕ ਪਵਿੱਤਰ ਸ਼ਹਿਰ ਪਵਿੱਤਰ ਧਰਤੀ ਨੂੰ ਜਿਹੜਾ ਤੁਸੀਂ ਗੰਦਗੀ ਮੁਕਤ ਕਰਨ ਦਾ ਟੀਚਾ ਚੁੱਕਿਆ ਮਹਾਰਾਜ ਉਹਨਾਂ ਉਹਦੇ ਵਿੱਚ ਤੁਹਾਨੂੰ ਛੇਤੀ ਤੋਂ ਛੇਤੀ ਕਾਮਯਾਬੀ ਦੇਵੇ ਜਾਂਦੇ ਜਾਂਦੇ ਬੁਲਾਰੀਆ ਸਾਹਿਬ ਸਾਡੇ NRI ਭਾਈਚਾਰੇ ਦੇ ਨਾਂ ਕੋਈ ਸੰਦੇਸ਼ ਮੈਂ ਰਣਜੋਤ ਜੀ ਤੁਹਾਡੇ ਇਹੀ ਬੇਨਤੀ ਕਰਾਂਗਾ ਕਿ ਜਿਹੜੀ ਲੜਾਈ ਮੈਂ ਲੜ ਰਿਹਾ ਇਹਦੇ ਬਾਰੇ NRI ਭਰਾਵਾਂ ਨੂੰ ਪੂਰੀ ਜਾਣਕਾਰੀ ਲੈਣੀ ਚਾਹੀਦੀ ਹੈ ਔਰ ਵੇਖਣਾ ਚਾਹੀਦਾ ਕਿ ਬੁਲਾਰੀਆ ਜੋ ਕਹਿ ਰਿਹਾ ਉਹ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ ਜੇ ਬੁਲਾਰੀਆ ਗਲਤ ਕਹਿ ਰਿਹਾ ਤੇ ਬੇਸ਼ੱਕ ਬੁਲਾਰੀਏ ਦਾ ਬਾਈਕਾਟ ਕਰ ਦਿਓ ਪਰ ਜੇ ਬੁਲਾਰੀਆ ਸਹੀ ਗੱਲ ਕਰ ਰਿਹਾ ਤਾਂ ਬੁਲਾਰੀਏ ਦੇ ਨਾਲ ਚਟਾਨ ਖੜੇ ਹੋਵੋ ਕੱਲਾ ਸਿਰਫ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਨਤਮਸਤਕ ਹੋਣ ਨਾਲ ਮੱਥਾ ਟੇਕਣ ਨਾਲ ਸਾਡੇ NRI ਭਰਾਵਾਂ ਦੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ ਜੇ ਅਸੀਂ ਗੁਰੂ ਦੇ ਸੱਚੇ ਸਿੱਖਾਂ ਦੇ ਸਾਡੀ ਸੱਚੀ ਸ਼ਰਧਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚ ਤਾਂ ਉਹਨਾਂ ਨੂੰ ਇਸ ਗੱਲ ਵਿਚਾਰਨੀ ਪਏਗੀ ਆਪਣੇ ਜ਼ਮੀਰ ਜਗਾਣੇ ਪੈਣਗੇ ਔਰ ਵੇਖਣਾ ਪਏਗਾ ਕਿ ਜੋ ਬੁਲਾਰੀਆ ਕਹਿ ਰਿਹਾ ਠੀਕ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਜੇ ਠੀਕ ਕਹਿ ਰਿਹਾ ਤੇ ਉਹਦੀ ਹਰ ਹਿਲੇ ਵਸੀਲੇ ਦੇ ਨਾਲ ਆਵਾਜ਼ ਬੁਲੰਦ ਕਰਨੀ ਪਵੇਗੀ ਔਰ ਸਰਕਾਰ ਦੇ ਨਾਲ ਤਾਰ ਨੂੰ ਮਜਬੂਰ ਕਰਨਾ ਪਏਗਾ ਕਿ ਇਹ ਡੰਪ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਲੈ ਕੇ ਜਾਇਆ ਜਾਵੇ ਸ਼ੁਕਰੀਆ ਬੁਲਾਰੇ ਸਾਹਿਬ ਤੁਹਾਡਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਲਈ ਟਾਈਮ ਕੱਢਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ ਧੰਨਵਾਦ ਜੀ ਯੈਸ ਯੂ ਆਰ ਲਿਸਨਿੰਗ ਟੂ ਦਾ ਓਨਲੀ 24/7 ਔਨ ਏਅਰ ਇੰਡੀਅਨ ਰੇਡੀਓ ਔਨ 1674 AM ਰੇਡੀਓ ਹਾਂਜੀ ਆਪਣੇ ਵਤਨਾਂ ਦੀ ਖੁਸ਼ਬੂ ਪ੍ਰਦੇਸ਼ਾਂ ਚ ਕਰੀਏ ਸਾਂਝੀ ਸੁਣਦੇ ਰਹੋ ਰੇਡੀਓ ਹਾਂਜੀ ਹਾਂਜੀ